हाजरीन पेश है सरदार गुरबख्श सिंह प्रीतलड़ी की लिखी हुई कहानी रांझे दी हीर सलेटी। चना अपनी चौक विच पिया वहिंदा सी। पारले कंडे सियालां दा पिंड सी। उरारले कंडे एक निग्गी सवेरे सुथरी जी एक बेड़ी खलोती सी जिहदे विच चारे पासे खुलदियां बारियां वाली पालकी दिसदी सी। रंग सुरंगे पट नाल कढ़ियां फुलकारियां दियां कन्नियां इन्हां बारियां अगे रुमकदी पौण नाल पंछियां वांग कदे अंदर ते कदे बाहर उड़ रहियां सन। बेड़ी दे एक सिरे दो इस्त्रियां नाल बैठा मुहाणा हुक्का पी रहा सी। छबीले जे इक गभरू ने कोल आ के आख्या, भाई मुहाणिया मैं पार जाणा। ना सोणिया, ये बेड़ी मुसाफरां दी नहीं, किहदी है फिर? गभरू ने फुलकारी दियां उड़दियां कन्नियां विच्चों दी नीज ला के पुछिया, ये साढ़े मलक की धी की अपनी बेड़ी है, मुसाफरां की बेड़ी तरकाला नूं जाएगी। मैनू कुछ छेती सी, पर सोणिया कोई होर चारा कर लै, इहदे विच तां तूं जा नहीं सकदा। ते मुहाणे ने हुक्के उत्ते बड़ा लम्मा सूटा मारिया, चंगा फिर रब राखा। अते जवान ने तहमत ते कुड़ता ला के सिर उत्ते वलेट लै सूतने दियां तणियां कसण लग पिया। मुहाणा हुक्का परां करके उठ खलोता, ना पाई भलवाना, ये ना करी, यही चना राजा, मते गिजा होवे किसी रड़ी रावी दा। चना ते चनाई सही, आखर किहड़ी लै आवेगा, डू भी लाएगा ना। जवान कंडे वल तुर पिया, छाल मार के मुहाणे ने उन्हूं बाहों फड़ लिया। होर भी दो चार बंदे आ गए, सारे मना करन, एडा सोहना नड्डा भंग दे पाणे रुड़ जाएगा। पर जवान आखी जाए, तैयार हो पे इहनूं ठिल लैण दिओ, रब तवक्कले कंडे लाग ही जावांगा, कौण सारा दिन इत्थे लूसड़ियां लैंदा रहे। बंदियां नूं उहदी सौंपना करके मुहाणा बेड़ी विच आया। किधर है बेबी? एक बारी तो फुलकारी चुक के उस पुछया, इधर लुड़ना, मैं पे वहनी हाँ कि घर छलां एक दूजे के पिछे बाहोदाई दौड़दियां मेरे को आई जांदियां ने, साह क्यों चढ़े ही लुड़ना? कोई नड्डा है बीबी, बड़ा सोहना, घरों लड़के आया जापदा, आंदा है बेड़ी चाढ़ लो, मैं ना करनी ही सी, वो ठिलण लग गया, उस बीबी जरूर डुब जाना, आखे तो चाढ़ लवा, जा चाढ़ लै सू, अपने कोल ही बिठा ली सू। ते मुटियार मौजी चढ़े दरिया नाल अपने दिल दियां मौजां नापण लग पई। उस अपनी अंबरी घगरी वल तकिया, फिर अपनी बलंबरी कुर्ती वल तकिया, तरबूजी दुपट्टे दे लड़ हाथ च फड़े, पैरां दे रांगले नूहां वल तकिया, ते बाहां खिलार के अंगड़ाई ले। अलसाए शरीर दियां लकीरां पदरियां हो गईयां, पर जवानी ने दो ज्वालामुख सूरज ते सोन मुख नूं वंगारन लग पए। बेड़ी ठिल पई ते छिट्टा नाल छणकदी पौण उत्ते वंजली दी लै चढ़दी गई। मिठी सी ये लै, नहीं जोड़ पछाण दी ते जिंदा टोंदी सी ये लै। मुटियार ने दूजी बाही तो फुलकारी चुक दित्ती। लुड्डण वंज चलाउंदा सिर मार रहा सी ते उहदियां दोवें वोटियां बैठियां झूम रहियां सन। वंजली दे छेकां विच्चों कोई जादू चल रहा सी। इह मस्ती किहो जिही सी? मुटियार नूं पता नहीं सी इह क्यों ते कदों आउंदी है। भावें कई अणपछाते रूपां विच इहो जिही मस्ती दी लोड़ मुटियार ने भी महसूस कीती हुई सी जदों मेहंदी रंगे पैर मार के उह सखियां नाल चनाव विच तरदी सी। कईयां ने चिट्टी झग विच्चों उंगड़ियां उगदियां वेखियां सन जदों पंजेबां छणकांदी उतरदी सी। उहदे पैरां नूं हिक नाल लाई रखण लई पौएं हौकी भरदी कईयां ने सुनी सी। जदों उह हसदी सी चना दियां झालां दी छणकार मिठी सुणींदी सी। इसी लई लोक आखदे ने चूचक दी छिंदी हीर दा हुसन जमीन उत्ते असमानी दावत सी। कोई तारा धरती उत्ते मेहमान आण लथा सी। सेज तो उठ मुटियार वंजली वाले कोल आ बैठी। जवान ने तकिया, अखां उस दियां भर गईयां, वंजली बुल्लां नालों लै गई। परदेसी जापना है, वजाई जा, बड़ी सोहणी बजाना है, मुटियार ने आख्या। वंजली फेर बुल्लां नाल लग गई ते उहदे विच्चों कोई लै निकली। चना भी तड़प उठिया, अपने कंडे तो उस छलकाने सन, तीन कुड़ियां दे दिल भी छलका सिटे। एक दो ताना तो बाद मुटियार उसनूं अपनी पालकी विच लै गई। बारियां अगों फुलकारियां सब चुक सुटियां, बड़ी प्यारी वंजली बजाना, मेथों अगे ये कदे नहीं बजी, दरिया की गल ही होर है। तेरा नाँ की है? ना मेरा तीदो है, पर रांझा रांझा सारे आखते ने, सोहना ना है रांझा, झांजरां वांग छणकदा है। रांझे दे बुल खिड़ पए, अच्छा दस रांझिया, तू आया कित्थों है ते जाना कित्थे? ज्यों मुटियार दी
ਉਹਨੂੰ ਜਾਣਨ ਦੀ ਤਾਂਘ ਵੱਧ ਰਹੀ ਸੀ। ਆਇਆ ਤਾਂ ਤਖ਼ਤ ਹਜ਼ਾਰਿਓ ਪਰ ਗੱਲ ਦੱਸਣ ਵਾਲੀ ਨਹੀਂ। ਬੇੜੀ ਨੇ ਹਚਕੋਲਾ ਖਾਧਾ, ਰਾਂਝਾ ਲੜਖੜਾ ਪਿਆ। ਹੱਥਾਂ ਨਾਲ ਉਹਨੂੰ ਸੰਭਾਲ ਕੇ ਮਟਿਆਰ ਪਛਤਾਈ, ਮੈਂ ਤੈਨੂੰ ਖਲੋਤੇ ਹੀ ਰੱਖਿਆ, ਬਹਿ ਜਾ। ਤਖ਼ਤ ਕੋਸ ਦੇ ਇੱਕ ਪਾਸੇ ਵੱਲ ਇਸ਼ਾਰਾ ਕਰਕੇ ਮਟਿਆਰ ਨੇ ਆਖਿਆ, ਤੂੰ ਪਰਦੇਸੀ, ਮੈਂ ਤੇਰੇ ਲਈ ਪਰਦੇਸਣ, ਤੂੰ ਆਪਣਾ ਕੰਮ ਕਰਕੇ ਚਲਿਆ ਜਾਏਗਾ, ਮੈਂ ਕਾਹਨੂੰ ਕਿਸੇ ਨੂੰ ਦੱਸਣਾ ਹੈ। ਇਹੋ ਤਾਂ ਗੱਲ ਏ, ਮੈਂ ਚਲੇ ਜਾਣ ਲਈ ਆਇਆ ਨਹੀਂ, ਮੈਂ ਸਦਾ ਸਿਆਣੀ ਰਹਿਣਾ ਚਾਹੁੰਦਾ ਏ। ਜਵਾਨ ਦੇ ਮੂੰਹ ਉੱਤੇ ਸ਼ਰਮਾਕੜ ਭਾ ਸੀ। ਉਹ ਤਾਂ ਸਾਡਾ ਪਿੰਡ ਹੈ, ਤੇਰਾ ਉੱਥੇ ਕੋਈ ਸਾਕ ਏ? ਨਾ ਪੁੱਛ, ਗੱਲ ਦੱਸਣ ਵਾਲੀ ਨਹੀਂ। ਰਾਂਝਾ ਮੁਟਿਆਰ ਦੇ ਪੈਰਾਂ ਦੇ ਮੂੰਹਾਂ ਉੱਤੇ ਮਹਿੰਦੀ ਰੰਗੇ ਚੰਨ ਵੇਖਣ ਲੱਗ ਪਿਆ। ਜੇ ਨਹੀਂ ਵੀ ਦੱਸਣ ਵਾਲੀ ਤਾਂ ਵੀ ਦੱਸ ਦੇ ਅੜਿਆ, ਮੈਂ ਤੇਰਾ ਵਿਗਾੜਦੀ ਗੁਜਰੀ। ਕੌਲ ਦੇ, ਤੂੰ ਮੇਰੇ ਉੱਤੇ ਹੱਸੇਂਗੇ ਨਹੀਂ, ਭਾਵੇਂ ਗੱਲ ਕਿੱਡੀ ਹਾਸੋਹੀਣੀ ਹੋਵੇ। ਹਾਸੋਹੀਣੀ ਤਾਂ ਤੇਰੇ ਵਿੱਚ ਗੱਲ ਕੋਈ ਮੈਨੂੰ ਦਿਸਦੀ ਨਹੀਂ, ਪਰ ਲੈ ਕੌਲ, ਜੇ ਕੌਲ ਹੀ ਤੂੰ ਮੰਗਦਾ ਹੈ। ਅਤੇ ਮੁਟਿਆਰ ਨੇ ਆਪਣੇ ਸੱਜੇ ਹੱਥ ਦੀ ਸਾਹਮਣੀ ਉਂਗਲ ਦੀ ਕੜਿੰਗੀ ਖੱਬੇ ਹੱਥ ਦੀ ਸਾਹਮਣੀ ਉਂਗਲ ਨਾਲ ਪਾ ਕੇ ਆਖਿਆ। ਮੁਟਿਆਰ ਦੀ ਆਪਣੇ ਵੱਲ ਤੱਕਣੀ ਤੋਂ ਦਲੇਰ ਹੋ ਕੇ ਰਾਂਝੇ ਨੇ ਸ਼ੁਰੂ ਕੀਤਾ, ਪੁੱਤ ਮੈਂ ਚੰਗਿਆਂ ਦਾ ਹਾਂ, ਮੌਜੂ ਚੌਧਰੀ ਦਾ, ਪਰ ਮਾਂ ਪਿਓ ਵਾਰਾ ਹੋਣ ਕਰਕੇ ਖੇਲਮ ਖੇਲਿਆ ਰਹਿੰਦਾ ਸਾਂ। ਸੱਤ ਭਰਾਵਾਂ ਜ਼ਮੀਨ ਵੰਡ ਕੇ ਕੱਲਰ ਮੈਨੂੰ ਦੇ ਦਿੱਤਾ। ਜ਼ਮੀਨ ਦੀ ਤਾਂ ਗੱਲ ਕੋਈ ਵੱਡੀ ਨਹੀਂ, ਪਰ ਭਾਬੀਆਂ ਜਿਉਣਾ ਹਰਾਮ ਕਰ ਦਿੱਤਾ। ਹੋਈਆਂ ਵੀ ਤੇਰੀਆਂ ਢੇਰ ਸਾਰੀਆਂ ਭਾਬੀਆਂ, ਉਹਨਾਂ ਵਿੱਚੋਂ ਇੱਕ ਦੀ ਤਾਂ ਮੈਨੂੰ ਉੱਕੀ ਸਮਝ ਨਹੀਂ ਆਈ, ਘੜੀ ਤੋਲਾ ਘੜੀ ਮਾਸਾ, ਬਹੁਤਾ ਉਹਦੇ ਦੁੱਖੋਂ ਹੀ ਮੈਂ ਪਿੰਡ ਛੱਡ ਆਇਆ। ਕੋਈ ਨਿਕਰਮੀ ਹੋਣੀ ਏ ਜਿਹੜੀ ਚੰਨ ਵਰਗੇ ਦਿਓਰ ਨੂੰ ਘਰ ਨਹੀਂ ਰੱਖ ਸਕੀ। ਸ਼ਕਲੋਂ ਸੋਹਣੀ ਏ, ਉਦਣ ਉਸ ਕੱਪੜੇ ਵੀ ਚੰਗੇ ਪਾਏ ਹੋਏ ਸਨ। ਆਉਂਦੀ ਸੀ ਉਹਦੇ ਪੀਰ ਦਾ ਦਿਨ ਹੈ, ਭਰਾਵਾਂ ਕੋਲੋਂ ਖਿਜਿਆ ਆ ਕੇ ਮੈਂ ਮੰਜੇ 'ਤੇ ਪੈ ਗਿਆ ਸਾਂ। ਮੈਂ ਉਹਦੇ ਵੱਲ ਤੱਕਿਆ ਕੋਈ ਨਾ, ਹੋਰ ਭਾਬੀਆਂ ਪੱਤੇ ਲੈ ਕੇ ਗਈਆਂ ਸਨ, ਉਹ ਤਾਂ ਮੇਰੇ ਉੱਤੇ ਵਰ ਪਈ। ਵੇ ਰਾਂਝਿਆ ਝਾਂਝਿਆ, ਸੁਣ ਖਾਂ, ਘਰ ਆਉਂਦਾ ਤੇਰੇ ਮੂੰਹ ਘੁੰਗਲੀਆਂ ਪੈ ਜਾਂਦੀਆਂ ਨੇ, ਬਾਹਰ ਤੋਂ ਜੀਵ ਮੂੰਹ 'ਚ ਨਹੀਂ ਪਾਉਂਦਾ। ਖੂਹ ਉੱਤੇ ਪੱਤੇ ਵਾਲੀਆਂ ਨੂੰ ਵੰਜਲੀ ਨਾਲ ਤੂੰ ਕੀਲੀ ਰੱਖਣਾ, ਕੀ ਅਸੀਂ ਤੇਰੀਆਂ ਭਾਬੀਆਂ ਸਭੋ ਮੂੰਹ ਕਾਲੀਆਂ? ਮੈਂ ਉੱਠ ਕੇ ਬਹਿ ਗਿਆ ਅਤੇ ਉਹਨੂੰ ਖੁਸ਼ ਕਰਨ ਲਈ ਬੋਲਿਆ, ਲੈ ਭਾਬੀ, ਤੇਰੇ ਵਰਗਾ ਕੌਣ ਹੈ ਤੂੰ ਐਵੇਂ ਗੁੱਸਾ ਕਰ ਬੈਠੀ? ਅੱਜ ਭਰਾ ਨੇ ਮੈਨੂੰ ਹਾਲ ਫੜਾ ਦਿੱਤਾ, ਬੜਾ ਗੁੱਸੇ ਹੋਇਆ, ਮੇਰਾ ਸਿਆੜ ਸਿੱਧਾ ਨਹੀਂ ਸੀ, ਮਾਰਨ ਨੂੰ ਆਇਆ, ਪਰ ਮੇਰੀ ਬੇਧਿਆਨੀ ਉੱਤੇ ਕਹਿਰ ਚੜਿਆ, ਉਹਦਾ ਉਤਰਿਆ ਨਾ। ਅਤੇ ਉਹ ਬੋਲੀ, ਭਰਾਵਾਂ ਦਾ ਕੰਮ ਤੈਨੂੰ ਪਸੰਦ ਨਹੀਂ, ਭਾਬੀਆਂ ਨੇ ਤੂੰ ਅੱਖ ਹੇਠ ਨਹੀਂ ਧਰਦਾ, ਵੇਖਾਂਗੀਆਂ ਨਾ ਜਦੋਂ ਤੂੰ ਸਿਆਲਾਂ ਦੀ ਹੀਰ ਪਰਨਾ ਲਿਆ। ਮੁਟਿਆਰ ਦਾ ਮੂੰਹ ਮੁਸਕਰਾਇਆ, ਹੀਰ ਦੇ ਹੁਸਨ ਦੀ ਮਹਿਮਾ ਸਾਡੇ ਪਿੰਡੀ ਵੀ ਏ, ਪਰ ਸੱਚ ਪੁੱਛੇ ਭਾਬੀ ਦੇ ਮਿਹਣੇ ਨੇ ਮੇਰੇ ਕਾਲਜੇ ਰੁੱਗ ਭਰ ਲਿਆ ਅਤੇ ਮੇਰੇ ਮੂੰਹੋਂ ਨਿਕਲੇ ਗਿਆ, ਕੀ ਪਤਾ ਭਾਬੀ ਸੰਜੋਗਾਂ ਦਾ। ਇਹ ਸੁਣ ਉਹ ਹੋਰ ਵਿਗੜ ਬੈਠੀ, ਕਹਿੰਦੀ ਏ, ਜਾਂ ਫਿਰ ਵੱਡੇ ਸੰਜੋਗਾਂ ਵਾਲਿਆ ਕੋਈ ਠਿਕਾਣਾ ਆਪਣਾ ਕਰ ਲੈ, ਅਸੀਂ ਨਹੀਂ ਉਹ ਕੱਲ੍ਹ ਤੋਂ ਪਕਾ ਕੇ ਅੱਗੇ ਧਰਨੀਆਂ, ਹੱਥ ਅਸੀਂ ਧਨੋਕੀਏ, ਵੰਜਲੀ ਤੇਰੀ ਵੱਜੇ ਹੋਰਾਂ ਦੇ ਵਿਹੜੇ, ਅੱਜ ਤਾਂ ਖਾ ਲੈ ਪਰ ਕੱਲ੍ਹ ਸਾਡੇ ਘੜੇ ਤੇਰੇ ਲਈ ਪਾਣੀ ਨਹੀਂ ਹੋਣਾ। ਸਾਰੀ ਰਾਤ ਭਾਬੀ ਦੇ ਬੋਲ ਠੱਕ ਠੱਕ ਮੇਰੇ ਕੰਨਾਂ ਵਿੱਚ ਵੱਜਦੇ ਰਹੇ, ਵਿੱਚ ਵਿੱਚ ਸੰਜੋਗ ਮੈਨੂੰ ਸਿਆਲਾਂ ਦੇ ਘਰ ਲਿਜਾ ਕੇ ਹੋਰ ਤਰ੍ਹਾਂ ਦੀ ਰਾਸ ਵੀ ਰਚਾਉਂਦੇ ਰਹੇ, ਪਰ ਜਦੋਂ ਪ੍ਰਭਾਤੀ ਮੇਰੀ ਅੱਖ ਖੁੱਲ੍ਹੀ, ਮੇਰੇ ਚੇਤੇ ਵਿੱਚ ਭਾਬੀ ਦਾ ਬੋਲ ਰੜਕ ਰਿਹਾ ਸੀ, ਕੱਲ੍ਹ ਤੋਂ ਅਸਾਂ ਤੇਰੇ ਲਈ ਹੱਥ ਨਹੀਂ ਤਲੂਕਣੇ। ਮੈਂ ਘਬਰਾ ਕੇ ਉੱਠਿਆ, ਖੂੰਡੀ ਚੁੱਕ ਲਈ ਅਤੇ ਘਰੋਂ ਵੱਗ ਤੁਰਿਆ। ਮੁਸੀਬਤਾਂ ਹੁਜਰਿਆਂ ਵਿੱਚ ਰਾਤਾਂ ਕੱਟਦਾ ਮੈਂ ਇੱਥੇ ਪੁੱਜਾਂ, ਇੱਥੇ ਕੀ ਕਰਨ ਦਾ ਤੇਰਾ ਖਿਆਲ? ਹੀਰ ਦੇ ਪਿੰਡ ਵਿੱਚ ਕੋਈ ਕੰਮ ਲੱਭਾਂਗਾ ਅਤੇ ਉਡੀਕਾਂਗਾ ਜੇ ਕਿਸਮਤ ਮੇਰੇ 'ਤੇ ਤਰਸਵਾਨ ਹੋ ਜਾਏ, ਅਤੇ ਜੇ ਨਾ ਹੋਈ? ਮੁਟਿਆਰ ਨੇ ਮੁਸਕਰਾ ਕੇ ਪੁੱਛਿਆ। ਦੋ ਤਸੱਲੀਆਂ ਤਾਂ ਫਿਰ ਵੀ ਕਿਤੇ ਨਹੀਂ ਗਈਆਂ, ਇੱਕ ਕਿਸੇ ਭਾਬੀ ਦਾ ਮਿਹਣਾ ਹਿੱਕ ਨਹੀਂ ਛਾੜੇਗਾ, ਦੂਜੀ ਸ਼ਾਇਦ ਕਦੇ ਹੀਰ ਮੇਰੀ ਵੰਝਲੀ ਸੁਣ ਲੈ। ਘੱਗਰੀ ਕੁੜਤੀ ਦੁਪੱਟੇ ਅਤੇ ਮੁਟਿਆਰ ਦੀ ਦਿੱਖ ਅਡੋਲ ਦਿਸਦੀ ਸੀ, ਪਰ ਹੇਠਾਂ ਉਹਦੇ ਸਰੀਰ ਦਾ ਇੱਕ ਇੱਕ ਰੋਮ ਪਿਆਰ ਦੀ ਰੋਹ ਨੇ ਵਿਜਲਾਇਆ ਹੋਇਆ ਸੀ। ਚੰਗਾ ਰਾਂਝਿਆ, ਮੇਰਾ ਕੌਲ ਹੈ, ਤੇਰਾ ਭੇਤ ਨਹੀਂ ਉਗਾੜਾਂਗੀ, ਮੈਂ ਤੈਨੂੰ ਕੰਮ ਲੱਭਣ ਵਿੱਚ ਵੀ ਮਦਦ ਕਰਾਂਗੀ, ਹੀਰ ਨੂੰ ਤੇਰੀ ਵੰਜਲੀ ਵੀ ਸੁਣਾ ਦਿਆਵਾਂਗੀ, ਉਹਨਾਂ ਨੂੰ ਪਰਨਾ ਸਕੇ ਕਿ ਨਾ ਇਹ ਤੇਰੇ ਅਤੇ ਉਹਦੇ ਸੰਜੋਗ। ਰਾਂਝਾ ਹੀਰ ਦੇ ਮੂੰਹ ਵੱਲ ਵੇਖਣ ਲੱਗ ਪਿਆ ਅਤੇ ਉਹ ਆਪਣੇ ਮਨ ਕੋਲੋਂ ਪੁੱਛ ਰਿਹਾ ਸੀ, ਹੀਰ ਇਹਦੇ ਨਾਲੋਂ ਵੀ ਸੋਹਣੀ ਹੋਵੇਗੀ? ਬੀਬੀ ਖਬਰਦਾਰ, ਪੱਤਣ ਆ ਗਿਆ। ਲੁੱਟਣ ਕਾਹਲੀ ਕਾਹਲੀ ਵੰਝ ਟਕਾ ਰਿਹਾ ਅਤੇ ਵਹੁਟੀ ਨੂੰ ਤਾੜ ਰਿਹਾ ਸੀ ਆਪਣੇ ਵੱਲ ਹੋਰ ਖਿੱਚ ਕੇ। ਮਲਕ ਚੂਚਕ ਆਪਣੇ ਘਰ ਦੇ ਮੋਕਲੇ ਪਸਾਰ ਵਿੱਚ ਬੈਠਾ ਮਲਕੀ ਨਾਲ ਝੂਰ ਰਿਹਾ ਸੀ, ਮਾਲ ਦਾ ਹਾਲ ਮੰਦਾ ਏ, ਕੋਈ ਚੰਗਾ ਚਾਕ ਲੱਭਦਾ ਨਹੀਂ, ਮੱਝੀਆਂ ਦੁੱਧੋਂ ਘੱਟ ਗਈਆਂ ਨੇ, ਲੋਕਾਂ ਦੀਆਂ ਪੈੜੀਆਂ ਪਈਆਂ ਵੀਰਾਨ ਕਰਦੀਆਂ ਨੇ। ਇੰਨੇ ਨੂੰ ਹੀਰ ਦੀਆਂ ਪੰਜੇਬਾਂ ਠੜ ਗਈਆਂ ਅਤੇ ਉਹ ਮਾਂ ਦੀ ਮੰਜੀ ਉੱਤੇ ਆ ਧਮਕੀ,
ਮੱਝੀ ਦਾ ਚਾਕ ਮਾਂ ਮੈਂ ਲੱਭ ਲਿਆਈ ਹਾਂ। ਕਿੱਥੋਂ ਲੱਭਾ ਹੀ ਧੀਏ, ਮੱਝੀਆਂ ਦੀਆਂ ਗੱਲਾਂ ਹੀ ਤੇਰਾ ਪਿਓ ਕਰਦਾ ਪਿਆ ਸੀ। ਮਾਂ ਹੈ ਵੀ ਬੜਾ ਚੰਗਾ, ਕੋਈ ਮਸੱਲੀ ਨਹੀਂ ਹੋ, ਜੱਟ ਏ ਚੰਗੇ ਘਰ ਦਾ, ਹੀਰ ਦਾ ਚਾਕ ਮਿਉਂਦਾ ਨਹੀਂ ਸੀ। ਜੱਟ ਧੀਏ ਕਿੱਥੋਂ ਆ ਗਿਆ, ਸਾਈਂ ਨੇ ਕੱਲਾ ਜਾਪਦਾ, ਕਿਸੇ ਮੇਣਾ ਗਾਲ ਦਿੱਤੀ ਸੂ, ਨਹੀਂ ਸਹਾਰੀ ਨੱਠ ਆਇਆ, ਬੜਾ ਅਣਖੀ ਨੱਡਾ ਏ, ਕਹਿੰਦੇ ਭਾਵੇਂ ਕੁਝ ਹੋ ਜਾਏ ਉਸ ਘਰ ਨਹੀਂ ਮੁੜਨਾ। ਮਾਂ ਪਿਓ ਨੇ ਨੱਡਾ ਵੇਖਿਆ, ਘੋਖਿਆ, ਹੱਡਾਂ ਦਾ ਕੁਝ ਸੋਲ ਪਰ ਜਿੰਦ ਤੇ ਜਿੱਦ ਦਾ ਪੀੜਾ ਜਾਪਿਆ। ਹਵੇਲੀ ਵਿੱਚ ਉਹਨੂੰ ਰਹਿਣ ਲਈ ਥਾਂ ਮਿਲ ਗਈ, ਡੰਗਰਾਂ ਦੀ ਜਾਣ ਪਛਾਣ ਹੀਰ ਨੇ ਆਪ ਕਰਾਈ ਅਤੇ ਉਹਨੂੰ ਹੌਸਲਾ ਦਿੱਤਾ, ਵੇਲੇ ਵਿੱਚ ਬਹੁਤੀ ਵਾਰੀ ਰੋਟੀ ਉਹ ਆਪ ਹੀ ਪਚਾਏਗੀ ਅਤੇ ਹੋਰ ਵਾਗੀਆਂ ਨਾਲ ਉਹਦੀ ਗੱਲਬਾਤ ਵੀ ਕਰਾਏਗੀ। ਰਾਂਝਾ ਸਾਰਾ ਦਿਨ ਵੇਲੇ ਵਿੱਚ ਰਹਿੰਦਾ, ਕੁਝ ਦਿਨ ਅਮੋਰ ਡੰਗਰ ਉਹਨੂੰ ਔਖੇ ਲੱਗੇ ਪਰ ਉਹਦੀ ਵੰਜਲੀ ਨੇ ਸਭ ਔਖਿਆਈਆਂ ਦੂਰ ਕਰ ਦਿੱਤੀਆਂ। ਵੰਜਲੀ ਦੁਆਲੇ ਵਾਗੀਆਂ ਦਾ ਝੁਰਮਟ ਪੈ ਜਾਂਦਾ। ਮੱਝੀ ਆਪਣੀਆਂ ਦਾ ਤੂੰ ਫਿਕਰ ਨਾ ਕਰ, ਮਜ਼ਾਲ ਹੈ ਤੇਰੇ ਡੰਗਰਾਂ ਦਾ ਕਿ ਤੂੰ ਉਲਾਂਭਾ ਆਵੇ, ਤੂੰ ਵੰਜਲੀ ਸੁਣਾ ਛੱਡਿਆ ਕਰ। ਸਾਰੇ ਵਾਗੀ ਰਾਂਝੇ ਦੇ ਆਸ਼ਿਕ ਹੋ ਗਏ ਸਨ। ਜੰਗਲ ਵੇਲੇ ਵੰਜਲੀ ਦੀ ਸੱਦ ਨਾਲ ਗੂੰਜਣ ਲੱਗ ਪਏ। ਕਈ ਜੱਟ ਵੀ ਜੋਤਰਾ ਲਾ ਕੇ ਸੁਣਨ ਆ ਜਾਂਦੇ ਪਰ ਦੁਪਹਿਰਾਂ ਹੁੰਦਿਆਂ ਹੀ ਉਹ ਵੰਜਲੀ ਡੱਬ ਵਿੱਚ ਟੁੰਗ ਲੈਂਦਾ ਅਤੇ ਆਂਦਾ ਮੇਰੀ ਰੋਟੀ ਆਉਣ ਵਾਲੀ ਹੈ। ਹੀਰ ਨਿੱਤ ਉਹਦੀ ਰੋਟੀ ਲਿਆਉਂਦੀ ਜਿਹੜੀ ਬਹੁਤ ਵਾਰੀ ਉਸ ਆਪ ਪਕਾਈ ਹੁੰਦੀ ਸੀ। ਉਸ ਰੋਟੀ ਵਿੱਚ ਕਿਹੋ ਜਿਹਾ ਬਲ ਸੀ, ਰਾਂਝਾ ਸੋਲ ਅੰਗ ਨੇ ਪੂਰਾ ਗੱਭਰੂ ਬਣ ਗਿਆ ਸੀ। ਕਦੇ ਸਾਹਮਣੇ ਬੈਠੀ ਹੀਰ ਨੂੰ ਹੱਸ ਕੇ ਰਾਂਝਾ ਕਹਿੰਦਾ, ਕਿਹੋ ਜਿਹੇ ਮੋਮੋ ਠਗੜੇ ਬਣ ਕੇ ਬੇੜੀ ਵਿੱਚ ਤੂੰ ਮੇਰਾ ਸਾਰਾ ਹਾਲ ਪੁੱਛ ਲਿਆ ਅਤੇ ਆਪ ਤੂੰ ਮੈਥੋਂ ਲੁਕੀ ਰਹੀ ਹੋ। ਸੱਚੀ ਦੱਸੀ ਹਾਂ ਰਾਂਝਣਾ, ਉਹ ਤੇਰੀ ਮੋਮੋ ਠਗਣੀ ਸੋਹਣੀ ਸੀ ਕਿ ਇਹ ਤੇਰੇ ਸਾਹਮਣੇ ਬੈਠੀ ਹੀਰ? ਦੁੱਧ ਮਿੱਠੀ ਲੱਸੀ ਦਾ ਅਖੀਰਲਾ ਘੁੱਟ ਪੀ ਕੇ ਮੁਸਕਰਾਉਂਦੇ ਬੁੱਲ ਪਹੁੰਚ ਕੇ ਰਾਂਝਾ ਦੱਸਦਾ, ਉਹ ਬੇੜੀ ਵਾਲੀ ਹੀਰ ਸੱਚ ਆਖਾਂ ਬੜੀ ਸੋਹਣੀ ਸੀ, ਕੋਈ ਪਰੀ ਲੱਗਦੀ ਸੀ, ਪਰ ਇਹ ਸਾਹਮਣੇ ਬੈਠੀ ਹੀਰ ਬੜੀ ਪਿਆਰੀ ਏ, ਮੈਨੂੰ ਆਪਣੀ ਲੱਗਦੀ ਏ। ਤੇਰੇ ਸਦਕੇ ਰਾਂਝਣਾ, ਫੜਾ ਮੈਨੂੰ ਆਪਣੀ ਵੰਜਲੀ। ਹਮੇਸ਼ਾ ਹੀਰ ਵੰਜਲੀ ਮੰਗ ਲੈਂਦੀ ਜਾਂ ਰਾਂਝਾ ਆਪ ਫੜਾ ਦਿੰਦਾ ਜਦੋਂ ਵੀ ਦੋਹਾਂ 'ਚੋਂ ਕਿਸੇ ਨੂੰ ਬੜਾ ਪਿਆਰ ਆਉਂਦਾ। ਰਾਂਝਾ ਆਖਦਾ, ਹੀਰੇ ਇਹ ਵੰਜਲੀ ਮੇਰੇ ਬੁੱਲਾਂ ਨਾਲ ਲੱਗੀ ਰਹਿਣ ਕਰਕੇ ਮੇਰੇ ਬੋਲੀ ਬਣ ਗਈ ਏ, ਮਾਰਖਾਂ ਫੋਕੇ ਦੇ ਵਿੱਚ ਇਹਦੀਆਂ ਮੋਰੀਆਂ ਥਾਈਂ ਤੇਰੇ ਬੁੱਲ ਮੈਨੂੰ ਪਹੁੰਚਾਣਗੇ। ਪਿਆਰ ਪੀਂਗ ਉੱਤੇ ਝੂਟਦੀਆਂ ਦੋ ਜਿੰਦਾਂ ਆਪਾਂ ਭੁੱਲ ਗਈਆਂ। ਰਾਂਝੇ ਨੂੰ ਕਿਸੇ ਦਾ ਚਾਕ ਹੋਣਾ ਭੁੱਲ ਗਿਆ, ਹੀਰ ਨੂੰ ਆਪਣਾ ਅਥਰਾਪਨ ਭੁੱਲ ਗਿਆ, ਬੇੜੀ ਵਿੱਚ ਚੜ੍ਹ ਕੇ ਪਾਉਣਾ ਅਤੇ ਦਰਿਆ ਉੱਤੇ ਖਰੂਦ ਕਰਨਾ ਭੁੱਲ ਗਿਆ। ਉਹਦੀ ਮਾਂ ਖੁਸ਼ ਸੀ, ਹੁਣ ਕਦੇ ਅਲਾਮਾ ਨਹੀਂ ਆਇਆ। ਹੀਰ ਕਾਮੀ ਵੀ ਬੜੀ ਹੋ ਗਈ, ਕੱਤ ਕੱਤ ਕੇ ਛਿੱਕੂ ਉਸ ਭਰ ਦਿੱਤੇ, ਰੋਟੀ ਵਿੱਚ ਵੀ ਅੱਧਾ ਕੰਮ ਉਸ ਮਾਂ ਦਾ ਸਾਂਭ ਲਿਆ। ਅਗਲੇ ਚਾਕ ਸਦਾ ਰੋਟੀਓ ਕੱਪੜਿਓ ਰਹਿਣੀਓ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਸਨ। ਇਹ ਚਾਕ ਸੀ ਜੋ ਘਰ ਦਾ ਕੋਈ ਬੰਦਾ, ਨਾ ਰੁੱਖੀ ਦਾ ਗਿਲਾ ਨਾ ਅਲਾਣੀ ਦਾ ਉਲਾਮਾ। ਮੱਝੀ ਰਾਜੀ ਸਨ, ਮਲਕੀ ਸਾਰੇ ਸਿਆਲਾਂ ਦੇ ਘਰੇ ਦਹੀਂ ਲੱਸੀ ਭੇਜਣ ਲੱਗ ਪਈ ਸੀ। ਇੱਕ ਜੋੜੇ ਦੇ ਪਿਆਰ ਨੇ ਸਾਰੇ ਪਿੰਡ ਉੱਤੇ ਅਸਰ ਪਾ ਦਿੱਤਾ। ਨੱਡਿਆਂ ਦੀਆਂ ਸ਼ਰਾਰਤਾਂ ਰਾਂਝਣ ਦੀ ਵੰਜਲੀ ਨੇ ਸੁਰ ਕਰ ਲਈਆਂ ਅਤੇ ਨੱਡੀਆਂ ਨੂੰ ਹੀਰ ਨੇ ਆਰੇ ਲਾ ਲਿਆ। ਤ੍ਰਿੰਜਣਾਂ ਵਿੱਚ ਰੌਣਕਾਂ ਵੱਧ ਗਈਆਂ, ਛੇੜਖਾਨੀਆਂ ਘੱਟ ਗਈਆਂ। ਹੀਰ ਰੂਹ ਪ੍ਰਾਣ ਸੀ ਕਰਦੀ, ਉਹਦੀ ਜਿੰਦ ਨਾਲ ਹਵੇਲੀਆਂ ਬਣ ਬਣ ਪੈਂਦੀਆਂ। ਜੇ ਕਦੇ ਉਹ ਦਿਨ ਤਿਉਹਾਰ ਕਿਤੇ ਜਾਂਦੀ ਤਾਂ ਕਾਮੇ ਪੁੱਛਣ ਲੱਗਦੇ, ਬੀਬੀ ਨਹੀਂ ਦਿਸੀ। ਅਤੇ ਜੇ ਦਿਨ ਵਧੇਰੇ ਲੱਗ ਜਾਂਦੇ, ਕਾਮਿਆਂ ਨੂੰ ਰੋਟੀ ਸਵਾਦ ਨਾ ਦਿੰਦੀ, ਕਿਸੇ ਨੂੰ ਲੱਸੀ ਦਾ ਘੁੱਟ ਘੱਟ ਮਿਲਦਾ ਅਤੇ ਕਿਸੇ ਨੂੰ ਗੰਢਿਓ ਨਾ ਹੋ ਜਾਂਦੀ। ਦੋ ਵਰੇ ਲੰਘ ਗਏ, ਮਾਪਿਆਂ ਨੂੰ ਹੀਰ ਦੇ ਵਿਆਹ ਦਾ ਖਿਆਲ ਜੇ ਕੋਈ ਕਰਾਉਂਦਾ ਤਾਂ ਮਾਂ ਨੂੰ ਧੀ ਬਗਾਨੇ ਘਰ ਚਲੀ ਜਾਣ ਦਾ ਹੌਲ ਪੈ ਜਾਂਦਾ ਅਤੇ ਉਹ ਆਉਂਦੀ, ਹੀਰ ਮੇਰੀ ਅਜੇ ਇਆਣੀ ਤਾਂ ਏ, ਕੀਕਰ ਬਾਲਾਂ ਵਾਂਗ ਆ ਗੱਲ ਚੰਬੜਦੀ ਏ। ਪਰ ਪਿੰਡ ਵਿੱਚ ਇੱਕ ਬੰਦਾ ਜ਼ਰੂਰ ਸੀ ਜਿਸ ਨੂੰ ਹੀਰ ਦੀ ਜਵਾਨੀ ਗਲ ਗਲ ਚੜੀ ਚੁੱਭਦੀ ਸੀ। ਇਹ ਸੀ ਉਹਦਾ ਲੰਘਾ ਚਾਚਾ ਕੈਦੋ। ਬੁੱਢੋਂ ਹੀ ਕੈਦੋ ਲੰਘੇ ਨੇ ਕੰਮ ਕਾਜ ਕੋਈ ਕੀਤਾ ਨਾ, ਹਰ ਕਿਸੇ ਦੀ ਟੋਕ ਦਾ ਨਿਸ਼ਾਨਾ ਉਹ ਬਣਿਆ ਰਿਹਾ। ਔੜਕ ਟੋਕਾਂ ਤੋਂ ਤੰਗ ਆ ਕੇ ਉਹ ਫਕੀਰ ਬਣ ਗਿਆ ਅਤੇ ਕਲਾਮ ਦੁਆ ਪੜ੍ਹ ਉਸ ਆਪਣੀ ਚੰਗੀ ਭਰਨ ਪਵਾ ਲਈ। ਜਿਹੜੇ ਪਹਿਲਾਂ ਟੋਕ ਕੀਤੇ ਬਿਨਾਂ ਕੋਲੋਂ ਨਹੀਂ ਸਨ ਲੰਘਦੇ, ਉਹ ਸਲਾਹ ਪੁੱਛੇ ਬਿਨਾਂ ਹੁਣ ਰਾਹ ਨਹੀਂ ਸਨ ਪੈਂਦੇ। ਸਾਰੇ ਪਿੰਡ ਦੀ ਨੇਕੀ ਬਦੀ ਬਹੁਤੀ ਬਦੀ ਦੀ ਉਹ ਸਾਰ ਰੱਖਦਾ ਸੀ। ਧੀਆਂ ਭੈਣਾਂ ਉਹਦੇ ਕੋਲੋਂ ਬੜਾ ਖੌਫ ਖਾਂਦੀਆਂ, ਦੂਜੇ ਦੀ ਖੁਸ਼ੀ ਉਹਨੂੰ ਮੋਹਰਾ ਲੱਗਦੀ ਸੀ। ਕੋਈ ਹੱਸੇ ਉਹਦਾ ਸੀਨਾ ਚਾਕ ਹੁੰਦਾ ਸੀ, ਕੋਈ ਗਲ ਮਿਲੇ ਉਹਦਾ ਗਲ ਘੁੱਟਿਆ ਜਾਂਦਾ ਸੀ, ਕੋਈ ਖਿੜਿਆ ਦਿਸੇ ਉਹ ਖੰਗਰ ਹੋ ਜਾਂਦਾ ਸੀ। ਆਪਣੀ ਖੁਸ਼ੀ ਉਹਦੇ ਕੋਲੋਂ ਲੁਕਾ ਕੇ ਰੱਖਣਾ ਹਰ ਕਿਸੇ ਲਈ ਸਵਾਲ ਬਣ ਗਿਆ ਸੀ। ਪਿੰਡੋਂ ਬਾਰ ਬਾਰ ਚੂਚਕ ਨੇ ਉਹਨੂੰ ਕੋਠਾ ਪਵਾ ਦਿੱਤਾ ਸੀ। ਇਸ ਕੋਠੇ ਦੇ ਸਾਹਮਣੇ ਵੱਲ ਹੀ ਉਹ ਬੇਲਾ ਸੀ ਜਿਹਨੂੰ
ਰਾਂਝੇ ਦੀ ਵੰਜਲੀ ਨੇ ਕਿਸੇ ਅਵਿਨਾਸ਼ੀ ਪਿਆਰ ਦਾ ਰਾਸ ਘਰ ਬਣਾ ਦਿੱਤਾ ਸੀ। ਇਸ ਵੇਲੇ ਉੱਤੇ ਬਹਾਰ ਆਈ ਹੋਈ ਸੀ। ਕਿੱਕਰ ਫੁੱਲੇ ਹੋਏ ਕਰੀਬ ਦੂਲੇ ਬਣੇ ਖਲੋਤੇ ਸਨ। ਨਦੀ ਦਾ ਪਾਣੀ ਨਿਰਮਲ ਸੀ। ਛਾਵਾਂ ਸੰਘਣੀਆਂ ਅਤੇ ਪੰਛੀਆਂ ਦੇ ਖੰਭ ਚਮਕਦੇ ਸਨ। ਮਾਲ ਦੀਆਂ ਕੁੱਖਾਂ ਭਰੀਆਂ ਅਤੇ ਪਿੰਡੇ ਲਿਸ਼ਕਦੇ ਸਨ ਅਤੇ ਕੁਦਰਤ ਦੀ ਇਸ ਹੁਸੰਗਾਹ ਵਿੱਚ ਰਾਂਝੇ ਦੀ ਵੰਜਲੀ ਆਸ਼ਕਾਂ ਨੂੰ ਸਦ ਸਦ ਬੁਲਾਉਂਦੀ ਸੀ। ਪਰ ਕੈਦੋ ਦੇ ਅੰਦਰ ਕੁਦਰਤ ਦੀ ਇਸ ਬਹਾਰ ਨੇ ਸਾਰੇ ਪੱਤ ਝਾੜ ਦਿੱਤੇ। ਉਹ ਮੌਕੇ ਤਾਰਦਾ ਕਿ ਕਿਸੇ ਬੁੱਲਾਂ ਤੱਕ ਆਏ ਪ੍ਰੇਮ ਪਿਆਲੇ ਨੂੰ ਉਹ ਪੁੰਜੇ ਪਟਕਾ ਮਾਰੇ। ਹੀਰ ਖਾਸ ਕਰ ਉਹਦੇ ਸਾੜੇ ਦਾ ਨਿਸ਼ਾਨਾ ਸੀ, ਪਰ ਹੀਰ ਦਾ ਪਿਆਰ ਡੂੰਘੀ ਨਦੀ ਵਾਂਗ ਆਪਣੀ ਡੂੰਘਾਈ ਜਿੰਨਾ ਹੀ ਬੇਵਿਖਾਲਾ ਸੀ। ਇੱਕ ਦਿਨ ਹੀਰ ਜਦੋਂ ਕੈਦੋ ਦੇ ਕੋਠੇ ਕੋਲੋਂ ਲੰਘ ਕੇ ਬੇਲੇ ਵਿੱਚ ਗਈ, ਕੈਦੋ ਨੂੰ ਸੋਹਣੇ ਪਕਵਾਨ ਦੀ ਖੁਸ਼ਬੂ ਆਈ। ਅੱਖ ਬਚਾ ਕੇ ਦਰੱਖਤਾਂ ਵਿੱਚ ਲੁਕਦਾ ਉਹ ਮਗਰੇ ਤੁਰਦਾ ਗਿਆ। ਫਲਾਂ ਲੱਦੇ ਇੱਕ ਕਰੀੜ ਦੀ ਛਾਵੇਂ ਰਾਂਝਾ ਬੈਠਾ ਉਡੀਕ ਰਿਹਾ ਸੀ। ਹੀਰ ਨੂੰ ਵੇਖ ਕੇ ਉੱਠ ਖਲੋਤਾ। ਜਦੋਂ ਹੀਰ ਨੇ ਪੱਤਾ ਹੱਥ ਫੜਾਇਆ ਤਾਂ ਅੱਜ ਰਾਂਝੇ ਨੇ ਉਹਦੀਆਂ ਵੇਲੀਆਂ ਫੜ ਲਈਆਂ। ਹੀਰੇ, ਅੱਜ ਮੈਂ ਕੋਈ ਗੱਲ ਕਰਕੇ ਰੋਟੀ ਖਾਣੀ। ਕਿਉਂ, ਰਾਂਝਾ ਮੇਰਾ ਅੱਜ ਮੇਰੇ ਨਾਲ ਗੁੱਸੇ ਹੈ? ਨਹੀਂ ਹੀਰੇ, ਬੜਾ ਰਾਜੀ, ਪਰ ਕਦੇ ਕਦੇ ਜੀਵ ਵਿੱਚ ਕੁਝ ਹੋਣ ਲੱਗ ਪੈਂਦਾ। ਆ ਬਹਿ, ਗੱਲਾਂ ਕਰੀਏ, ਜੋ ਚਾਹੇ ਮੈਨੂੰ ਆਖ, ਮੈਂ ਬਣਦੀ ਤੇਰੀ ਹਾਂ। ਉਹਨੇ ਪੱਤਾ ਰੱਖ ਦਿੱਤਾ। ਦੋਵੇਂ ਆਮੋ ਸਾਹਮਣੇ ਬਹਿ ਗਏ। ਹੀਰ ਹੋਰ ਨੇੜੇ ਹੋ ਗਈ। ਦੋ ਵਰੇ ਲੰਘਦੇ ਮੈਨੂੰ ਜਾਪੇ ਨਹੀਂ, ਪਰ ਹੁਣ ਰਾਤਾਂ ਪਹਾੜ ਬਣ ਗਈਆਂ ਨੇ। ਆਨਾ ਅਖੀਰ ਕੀ ਮੱਝਾਂ ਚਾਰਦਾ ਹੀ ਰਹਾਂਗਾ ਅਤੇ ਰੋਟੀ ਖਾ ਛੱਡਾਂਗਾ। ਹੀਰ ਨੇ ਰਾਂਝੇ ਦਾ ਹੱਥ ਫੜ ਲਿਆ। ਆਖ ਰਾਂਝਣਾ, ਤੂੰ ਕੀ ਚਾਹੁੰਦਾ ਹੈ? ਮੈਂ ਜਾਣਨਾ ਚਾਹੁੰਦਾ ਕਿ ਇਹ ਵਹਿਸ਼ਤ ਮੇਰਾ ਆਪਣਾ ਹੈ ਜਾਂ ਮੈਂ ਕਿਸੇ ਦੇ ਵਹਿਸ਼ਤ ਨੂੰ ਚੋਰੀ ਠੂੰਗੇ ਮਾਰ ਰਿਹਾ। ਰਾਂਝੇ ਦੇ ਗਲ ਹੀਰ ਨੇ ਬਾਹਾਂ ਪਾ ਦਿੱਤੀਆਂ ਅਤੇ ਆਖਿਆ, ਰੱਬ ਦੇ ਰੂਹ ਨੂੰ ਰਾਂਝਿਆ, ਮੈਂ ਤੇਰੀ ਹੋਈ, ਫਿਰ ਸਾਰੀ ਉਮਰ ਮੱਝੀਆਂ ਚਰਾਂਦਾ ਮੈਂ ਰਹਿ ਸਕਦਾ ਵਾਂ। ਹੀਰ ਨੇ ਪੱਤਾ ਖੋਲ੍ਹ ਕੇ ਅੱਗੇ ਧਰ ਦਿੱਤਾ। ਰਾਂਝੇ ਦੀ ਇਸ਼ਕ ਵੇਲ ਉੱਤੇ ਅੱਜ ਪਹਿਲਾ ਫੁੱਲ ਟੈਕਿਆ ਸੀ। ਹੀਰ ਉਹਦੇ ਉੱਤੇ ਮਿਹਰਬਾਨ ਸੀ, ਉਹ ਚਿਰਾਂ ਤੋਂ ਜਾਣਦਾ ਸੀ, ਪਰ ਮੇਰੀ ਮਿਹਰਬਾਨੀ ਇਸ਼ਕ ਵੇਲ ਉੱਤੇ ਖੇੜਾ ਨਹੀਂ ਲਿਆ ਸਕਦੀ। ਇਸ਼ਕ ਸਮੁੱਚੇ ਜ਼ਿੰਦ ਪ੍ਰਾਣ ਮੰਗਦਾ ਹੈ ਅਤੇ ਹੀਰ ਨੇ ਇਸ਼ਕ ਦੀ ਮੰਗ ਪੂਰੀ ਕਰ ਦਿੱਤੀ। ਹੀਰ ਨੇ ਉਹਦੀ ਹੋਣ ਦਾ ਰੱਬ ਸਾਹਮਣੇ ਕੌਲ ਦੇ ਦਿੱਤਾ। ਰਾਂਝੇ ਨੇ ਤ੍ਰਿਪਤ ਹੋ ਕੇ ਰੀਝਾਂ ਨਾਲ ਪੱਕਾ ਪੱਤਾ ਖਾਧਾ। ਉਹਦੀ ਪਿਆਸ ਅੱਜ ਲੱਸੀ ਨਾਲੋਂ ਵੱਧ ਗਈ ਅਤੇ ਹੀਰ ਛੰਨਾ ਲੈ ਕੇ ਨਦੀ ਨੂੰ ਪਾਣੀ ਲੈਣ ਚਲੇ ਗਈ। ਇੱਕ ਮੰਗਤਾ ਕਿੱਧਰੋਂ ਆ ਨਿਕਲਿਆ, ਰਾਂਝੇ ਕੋਲੋਂ ਉਸ ਖਾਣ ਨੂੰ ਮੰਗਿਆ। ਛੰਨੇ ਵਿੱਚੋਂ ਰੁੱਖ ਭਰ ਕੇ ਰਾਂਝੇ ਨੇ ਉਹਨੂੰ ਫੜਾ ਦਿੱਤਾ। ਸੁੱਚੇ ਸ਼ੱਕਰ ਕੇ ਉਹਦੀ ਮਹਿਕ ਮੰਗਤੇ ਦੇ ਸਿਰ ਚੜ੍ਹ ਗਈ। ਹੀਰ ਆ ਕੇ ਹੱਥ ਮਾਰਨ ਲੱਗੀ, ਡਾਢੇ ਵੈਰੀ ਦੀ ਚਾਰ ਵਿੱਚ ਆ ਗਈ। ਹੀਰ ਨੇ ਬੜਾ ਅਫਸੋਸ ਕੀਤਾ, ਮੈਂ ਜਦ ਤਾਂ ਫਕੀਰ ਹੈ, ਆ ਕੇ ਅਸੀਸ ਦੇਵੇਗਾ। ਅਸੀਸ ਇਸ ਫਕੀਰ ਨੇ ਕਦੇ ਕਿਸੇ ਨੂੰ ਨਹੀਂ ਦਿੱਤੀ, ਕੋਈ ਆਫਤ ਆਈ ਕਿ ਆਈ। ਹੀਰ ਉਦਾਸ ਹੋ ਗਈ। ਰਾਂਝੇ ਨੇ ਬਾਹਾਂ ਫੜ ਕੇ ਫੇਰ ਗਲ ਪਾ ਲਈਆਂ। ਹੀਰੇ, ਭੁੱਲ ਹੋ ਗਈ, ਪਰ ਜਦ ਤੂੰ ਮੇਰੀ ਏ, ਕਿਹੜੀ ਆਫਤ ਅਸੀਂ ਸਹਾਰ ਨਹੀਂ ਸਕਦੇ? ਉਸ ਰਾਤ ਅਮੜੀ ਗਲ ਬਾਹਾਂ ਪਾਉਣ ਦਾ ਹੀਆ ਹੀਰ ਦਾ ਉੱਡ ਗਿਆ। ਅਮੜੀ ਹੋਰ ਦੀ ਹੋਰ ਹੀ ਉਰਦੀ ਸੀ। ਨਹੀਂ ਹੀਰੇ, ਉੱਤੋਂ ਸੁੱਚੀਏ ਵਿੱਚੋਂ ਨੂੰਹ ਨੂੰ ਖੋਟੀਏ, ਤੈਨੂੰ ਪਿਓ ਦੀ ਦਾੜੀ ਦਾ ਵੀ ਲਿਹਾਜ਼ ਨਾ ਆਇਆ? ਇੱਕਦਮ ਮਾਂ ਦੁੱਖ ਪਈ। ਅਮੜੀ, ਇਹ ਗੱਲ ਤਾਂ ਦੱਸ, ਮੈਥੋਂ ਕੀ ਤਕਸੀਰ ਹੋ ਗਈ? ਹੀਰ ਨੇ ਠੰਮੇ ਨਾਲ ਪੁੱਛਿਆ। ਨਹੀਂ, ਤੈਨੂੰ ਨੇਰ ਪੈ ਜਾ, ਤੂੰ ਰਾਂਝੇ ਚਾਕ ਨੂੰ ਚੂੜੀਆਂ ਪਵਾਉਂਦੀ ਹੈ, ਤੂੰ ਉਹਦੇ ਨਾਲ ਵੇਲੇ ਵਿੱਚ ਸਭ ਸ਼ਰਮ ਹਿਆ ਰੋੜ ਛੱਡੀ ਸੀ। ਮੈਂ ਮੰਨਦੀ ਨਹੀਂ ਸੀ, ਆਖਾਂ ਨਾ ਮੇਰੀ ਧੀ ਇਹੋ ਜਿਹੀ ਹੈ, ਨਾ ਸਾਡਾ ਚਾਕ ਇਹੋ ਜਿਹਾ। ਮਾਂ ਰਾਣੀਏ, ਏਡਾ ਰੋ ਨਾ ਕਰ, ਤੇਰੀ ਧੀ ਨੇ ਕੋਈ ਗੁਨਾਹ ਨਹੀਂ ਕੀਤਾ, ਕੋਈ ਗੱਲ ਬੇਸ਼ਰਮੀ ਦੀ ਨਹੀਂ ਕੀਤੀ। ਕੈਦੂ ਚਾਚੇ ਨੂੰ ਸਾਰਾ ਪਿੰਡ ਜਾਣਦਾ। ਉਹਦੀ ਆਖੀ ਮੈਂ ਕਦੇ ਨਾ ਮੰਨਦੀ, ਪਰ ਆਹ ਵੇਖਾਂ ਉਹ ਚੂਰੀ ਸੂਦਾ ਹੀ ਸ਼ੱਕਰ ਘਿਓ, ਇੰਨਾ ਘਿਓ ਤਾਂ ਮੈਂ ਕਦੇ ਤੇਰੇ ਪਿਓ ਨੂੰ ਵੀ ਪਾ ਕੇ ਨਹੀਂ ਦਿੱਤਾ। ਮਾਂ ਬੜੀ ਔਖੀ ਹੋ ਰਹੀ ਸੀ। ਚੂਰੀ ਮੈਂ ਠੀਕ ਲੈ ਗਈ ਸਾਂ, ਪਰ ਘਿਓ ਚਾਚੇ ਕੈਦੂ ਦਾ ਆਪਣਾ ਹੈ। ਮੈਂ ਤਾਂ ਰਤਾ ਚੰਗਾ ਚੋਪੜ ਕੇ ਸ਼ੱਕਰ ਵਿੱਚ ਰੋਟੀ ਬਣ ਕੇ ਲੈ ਗਈ ਸੀ। ਦੋ ਵਰੇ ਹੋ ਗਏ ਨੇ ਉਹਨੂੰ ਘਰੋਂ ਆਇਆ, ਸਾਡੇ ਘਰ ਉਸ ਦੁੱਧ ਦੀਆਂ ਨਹਿਰਾਂ ਵਗਾ ਦਿੱਤੀ। ਮੈਨੂੰ ਇਨਸਾਫ ਨਹੀਂ ਸੀ ਜਾਪਦਾ, ਅਸੀਂ ਨਿੱਤ ਖਾਈਏ ਅਤੇ ਉਹ ਕਦੇ ਵੀ ਮੂੰਹ ਨਾ ਲਾਏ। ਮਾਂ, ਮੈਂ ਆਪ ਤੈਨੂੰ ਆਖਣ ਵਾਲੀ ਸਾਂ। ਮਾਂ ਹੀਰ ਦੇ ਮੂੰਹ ਵੱਲ ਵੇਖਣ ਲੱਗ ਪਈ। ਉਹ ਉਸੇ ਤਰ੍ਹਾਂ ਦਾ ਉਹਦਾ ਮੂੰਹ ਸੀ, ਸਗੋਂ ਹੋਰ ਵੀ ਮਾਸੂਮ, ਕਿਉਂਕਿ ਪਿਆਰ ਨੇ ਹਰਮੁੰਨੇ ਦਿਲ ਦਾ ਸਾਰਾ ਖੂਨ ਘੜੀ ਦੋ ਘੜੀ ਦੀ ਰੋਜ਼ਾਨਾ ਮਿਲਣੀ ਵਿੱਚ ਰਚਾ ਲਿਆ ਸੀ। ਪਰ ਪਿਓ ਨੂੰ ਕੈਦੋ ਨੇ ਗੱਲੀ ਲਾ ਲਿਆ। ਇੱਕ ਦੋ ਹੋਰ ਖੱਟੇ ਮੂੰਹ ਵਾਲੇ ਬੁੱਢਿਆਂ ਵੀ ਹੁੰਗਾਰਾ ਭਰ ਦਿੱਤਾ, ਕਿਉਂਕਿ ਘਰ ਵੇਖ ਕੇ ਹੀਰ ਦਾ ਬਾਜ ਛੇਤੀ ਕਰ ਦੇਣਾ ਚਾਹੀਦਾ ਹੈ। ਬਸ ਫਿਰ ਕੀ ਸੀ, ਨਾਈ ਡੂੰਘ ਹਰ ਪਾਸੇ ਭੇਜ ਦਿੱਤੇ ਗਏ। ਹਰ ਪਾਸਿਓਂ ਖਬਰਾਂ ਆਉਣ ਲੱਗ ਪਈਆਂ, ਕਿਸੇ ਦੀ ਜ਼ਿਮੀ ਆਖਰਾਂ, ਕਿਸੇ ਦਾ ਮੁੰਡਾ ਯੂਸਫ ਸਾਨੀ। ਸਾਰਾ ਦਿਨ ਹੀਰ ਦੇ ਮੰਗਣੇ ਦੀ ਚਰਚਾ ਹੀ ਪਿੰਡ ਵਿੱਚ ਹੁੰਦੀ ਰਹੀ। ਗੱਲ ਰੰਗਪੁਰ ਵਾਲੇ ਖੇੜਿਆਂ ਉੱਤੇ ਮੁੱਕ ਗਈ।
ਹੁਣ ਹੀਰੂ ਡੋਬੂ ਪੈਣ ਲੱਗੇ। ਉਸ ਮਾਂ ਨੂੰ ਆਪਣਾ ਦਿਲ ਦੱਸਣ ਦੀ ਸੋਚੀ, ਇੰਨੀਆਂ ਗੱਲਾਂ ਅਮੜੀਏ ਤੂੰ ਰੋਜ਼ ਮੈਨੂੰ ਆਉਣੀ ਅਤੇ ਮੈਂ ਸੁਣਦੀ ਹਾਂ, ਇੱਕ ਗੱਲ ਮੈਂ ਵੀ ਆਖਾਂ ਜੇ ਤੂੰ ਸੁਣ ਲੈ। ਸੁਣਾ ਹੀਰੇ, ਮੇਰੀ ਇਹ ਪ੍ਰਾਹੁਣੀਆਂ ਧੀ, ਤੁਸੀਂ ਚਾਹੁੰਦੇ ਹੋ ਮੁੰਡਾ ਚੰਗੀ ਕੁੱਲ ਅਤੇ ਭੌਏ ਦਾ ਮਾਲਕ ਹੋਵੇ। ਮੈਂ ਆਉਂਦੀ ਹਾਂ ਮਾਂ, ਰਾਂਝਾ ਸਭਨੀ ਗੱਲੀ ਪੂਰਾ ਏ। ਗੌਹ ਨਾਲ ਸੁਣੀ ਮਾਂ, ਗੱਲ ਮੇਰੀ ਸੁੱਟ ਨਾ ਪਾਈ, ਹੀਰ ਨੇ ਤਰਲਾ ਕੀਤਾ। ਨਹੀਂ ਫਿਰ ਉਹ ਨੇਰ ਮਾਰਨ ਲੱਗੀ, ਤਾਂ ਕਦੋਂ ਸੱਚਾ ਹੀ ਸੀ? ਨਹੀਂ ਮਾਂ, ਝੂਠਾ ਸੀ। ਤੈਨੂੰ ਉਦੋਂ ਮੈਂ ਇਹੀ ਆਖਿਆ ਸੀ ਕਿ ਨਾ ਮੈਂ ਨਾ ਰਾਂਝੀ ਨੇ ਕੋਈ ਗੱਲ ਸ਼ਰਮ ਵਾਲੀ ਕੀਤੀ ਏ। ਹੁਣ ਗੱਲ ਇਹ ਸਿਰ ਦਾ ਸਾਈ ਚੁਣ ਦੀ, ਜੇ ਰਾਂਝਾ ਚੰਗੀ ਕੁੱਲ ਅਤੇ ਚੰਗੀ ਜਾਇਦਾਦ ਦਾ ਮਾਲਕ ਹੋਵੇ ਤਾਂ ਮੈਨੂੰ ਚੰਗਾ ਲੱਗਣ ਕਰਕੇ ਉਹ ਮੰਦਾ ਕਿਉਂ ਹੋ ਜਾਵੇ? ਪਰ ਹੈ ਤਾਂ ਸਾਡਾ ਚਾਕ ਹੀ ਨਾ, ਮਾਂ ਨੇ ਆਖਿਆ। ਉਸ ਚਾਕ ਨਹੀਂ ਸੀ ਹੋਣਾ ਜੇ ਤੁਸੀਂ ਉਹਨੂੰ ਉਹਦੇ ਭਰਾਵਾਂ ਨਾਲ ਤੋੜ ਦਿੰਦੇ ਜਦੋਂ ਉਹ ਲੈਣ ਆਏ ਸੀ। ਉਹ ਜਾਂਦਾ ਨਹੀਂ ਸੀ, ਉਹਨੂੰ ਮੈਂ ਚੰਗੀ ਲੱਗਦੀ ਸੀ, ਤੁਸੀਂ ਤੋੜਿਆ ਨਾ, ਉਸ ਤੁਹਾਡਾ ਦੁੱਧ ਘਿਓ ਦੂਆਂ ਕਰ ਦਿੱਤਾ। ਮਾਂ ਸੋਚੀ ਪੈ ਗਈ, ਇਹ ਤੇਰੀ ਗੱਲ ਝੂਠ ਕੋਈ ਨਹੀਂ, ਅਸਾਂ ਉਹਨੂੰ ਤੋੜਿਆ ਨਹੀਂ ਸੀ, ਇੱਦੂ ਚੰਗਾ ਚਾਕ ਅਸਾਂ ਕਦੇ ਵੇਖਿਆ ਨਹੀਂ। ਅੜੀਏ ਮਾਂ ਫੇਰ ਕਰ ਦਲੇਰੀ, ਧੀ ਦਾ ਜੂੜਾ ਅਸੀਸਾਂ ਲਊਗਾ, ਮੇਰੇ ਬਾਬਲ ਅਤੇ ਵੀਰਾਂ ਦਾ ਨਾਮ ਲੈ ਵੱਡੇ ਹੋਣ। ਹੀਰ ਮਾਂ ਦੇ ਗੱਲ ਲੱਗ ਰੋਣ ਲੱਗ ਪਈ। ਮਾਂ ਨੇ ਦਿਲਾਸਾ ਦਿੱਤਾ ਕਿ ਉਹ ਪਿਓ ਨਾਲ ਗੱਲ ਕਰੇਗੀ। ਪਿਓ ਅਤੇ ਭਰਾ ਸੁਣ ਕੇ ਲੋਹੇ ਲਾਖੇ ਹੋ ਗਏ। ਹੀਰ, ਮਾਰਨਾ ਸੁੱਟਾਂਗੇ ਚਾਕ ਨਾਲ ਡੋਲਾ ਤੋੜ ਦਈਏ? ਕਿਸੇ ਆਖਿਆ, ਰਾਂਝੇ ਨੂੰ ਚਨਾਬ ਵਿੱਚ ਸੁੱਟ ਕੇ ਫਸਦਾ ਹੀ ਕਿਉਂ ਨਾ ਮੁਕਾ ਦਈਏ? ਨਾ ਨਾ ਵੇ ਐਮਕੋ, ਭੈਣ ਨਾਲ ਹੀ ਡੁੱਬ ਮਰੇਗੀ, ਮਾਂ ਨੇ ਸਮਝਾਇਆ। ਫੈਸਲਾ ਹੋਇਆ, ਹੀਰ ਦੀ ਡੋਲੀ ਤੋੜ ਕੇ ਰਾਂਝੇ ਨਾਲ ਨਿਬੜ ਲਿਆ ਜਾਏਗਾ। ਖੇੜਿਆਂ ਤੋਂ ਜੰਝ ਟੁੱਕਣ ਵਾਲੀ ਸੀ। ਘਰ ਵਿੱਚ ਮਾਂ ਅਤੇ ਧੀ ਵਾਰੋ ਵਾਰੀ ਰੋਂਦੀਆਂ ਸਨ। ਕਦੇ ਮਾਂ ਧੀ ਨੂੰ ਸਮਝਾਉਂਦੀ ਅਤੇ ਕਦੇ ਧੀ ਮਾਂ ਦੇ ਤਰਲੇ ਕਰਦੀ। ਅਮੜੀਏ, ਤੀਵੀਂ ਦੇ ਦੋ ਖੌਂਦ ਨਹੀਂ ਹੋ ਸਕਦੇ। ਐਵੇਂ ਖੇੜਿਆਂ ਦੇ ਘਰ ਘੱਲਣ ਦਾ ਬਖੇੜਾ ਨਾ ਕਰ। ਮੈਂ ਕਾਜ਼ੀ ਨੂੰ ਵੀ ਕਹਿ ਦੇਣਾ ਕਿ ਰੱਬ ਰੂਬਰੂ ਵਿਆਹ ਦਾ ਕੌਲ ਮੈਂ ਰਾਂਝੇ ਨੂੰ ਦੇ ਬੈਠੀ ਹਾਂ। ਸਿਆਣੀ ਬਣਦੀ ਏ, ਐਡੇ ਪਿਓ ਦੀ ਇੱਜ਼ਤ ਨਾ ਰੋਲ। ਇੱਜ਼ਤ ਅਤੇ ਧੀ ਤੁਸੀਂ ਦੋਵੇਂ ਬਚਾ ਸਕਦੇ ਹੋ ਜੇ ਰਤਾ ਦਲੇਰੀ ਕਰ ਲਵੋ। ਤੇਰੇ ਭਰਾ ਉੱਕਾ ਨਹੀਂ ਮੰਨਦੇ। ਇੱਜ਼ਤ ਰੁਲਦੀ ਨਹੀਂ, ਧੀ ਰੁਲਦੀ ਤੁਸੀਂ ਸਹਾਰ ਲਓਗੇ। ਹੀਰ ਆਪਣਾ ਸਿਰ ਬਾਹਾਂ ਵਿੱਚ ਲੈ ਚੁੱਪ ਹੋ ਗਈ। ਕੋਈ ਤਰਲਾ ਕੰਮ ਨਾ ਆਉਂਦਾ ਵੇਖ ਰਾਂਝੇ ਗੱਲ ਲੱਗ ਕੇ ਆਪਣਾ ਦਿਲ ਉਹਨੂੰ ਖੋਲ ਦੱਸਣ ਦਾ ਮੌਕਾ ਹੀਰ ਨੇ ਢੂੰਡ ਲਿਆ। ਰਾਂਝਣਾ, ਮੈਂ ਜਨਾਨੀ ਮਾਨੀ ਹਾਂ, ਬਸ ਮੇਰਾ ਇੰਨਾ ਹੀ ਆ ਕਿ ਡੁੱਬ ਮਾਰਾਂ, ਪਰ ਤੈਨੂੰ ਵੇਖਣ ਦੀ ਸਿੱਖ ਮੁੱਕੀ ਨਹੀਂ। ਹਾਂ, ਮੈਂ ਤੇਰੀ ਰਹਾਂਗੀ ਸਦਾ ਤੇਰੀ। ਹੀਰੇ, ਬਗਾਨੇ ਪੁੱਤ ਕਦ ਤੈਨੂੰ ਮੇਰੀ ਰਹਿਣ ਦੇਣਗੇ? ਰਾਂਝੇ ਨੇ ਹੌਕਾ ਭਰਿਆ। ਫਿਰ ਤੂੰ ਇਹ ਦੱਸ ਰਾਂਝਿਆ, ਜੇਕਰ ਆਖੇ ਮੈਂ ਹਾਜ਼ਰ ਹਾਂ, ਚਾਹੇ ਮੈਨੂੰ ਕੱਢ ਲੈ ਚੱਲ, ਕਿਤੇ ਪਹੁੰਚਾਂ ਨਾ ਪਹੁੰਚਾਂ, ਤੇਰੇ ਨਾਲ ਸਭ ਤਕਦੀਰਾਂ ਮੈਂ ਭੁਗਤਣ ਨੂੰ ਤਿਆਰ ਹਾਂ। ਸਿਆਲਾ, ਸਾਨੂੰ ਪਿੰਡ ਦੀ ਜੂ ਨਹੀਂ ਟੱਪਣ ਦੇਣੀ। ਫਿਰ ਰਾਂਝਣਾ ਗਲ ਬਾਹਾਂ ਪਾ ਉਹਦੀਆਂ ਅੱਖਾਂ ਵਿੱਚ ਤੱਕ, ਹੀਰ ਨੇ ਕਿਹਾ, ਮੇਰੇ ਨਾਲ ਦਿਲ ਮੰਦਾ ਨਾ ਕਰੀ, ਇੱਕੋ ਤੈਨੂੰ ਫੇਰ ਮਿਲਣ ਦੀ ਆਸ ਪਿੱਛੇ ਮੈਂ ਡੋਲੇ ਪੈ ਰਹੀ ਹਾਂ। ਚਨਾ, ਤੈਨੂੰ ਪਤਾ ਮੈਨੂੰ ਕਿੱਡਾ ਪਿਆਰਾ ਹੈ, ਇਹ ਮੈਨੂੰ ਕੀੜਿਆਂ ਕੋਲੋਂ ਛੁਡਾ ਸਕਦਾ, ਪਰ ਤੇਥੋਂ ਵੀ ਮੈਂ ਛੁੱਟ ਜਾਂਦੀ ਹਾਂ। ਹੀਰੇ, ਦੇ ਕੌਲ ਪੱਕਾ, ਤੂੰ ਮੇਰਾ ਦਿਲ ਕਦੇ ਨਹੀਂ ਤੋੜੇਗੀ, ਤੇਰੀ ਸਾਬਤੀ ਬਿਨਾਂ ਇਹ ਦਿਲ ਸਾਬਤ ਨਹੀਂ ਹੋ ਰਹਿਣਾ। ਹੀਰ ਨੇ ਰਾਂਝੇ ਦਾ ਹੱਥ ਆਪਣੇ ਹਿੱਕ ਉੱਤੇ ਧਰ ਲਿਆ। ਕੌਲ ਕਾਹਨੂੰ, ਇਹ ਦਿਲ ਹੀ ਮੇਰਾ ਕੱਢ ਕੇ ਆਪਣੇ ਕੋਲ ਰੱਖ ਲੈ, ਖੇੜਿਆਂ ਕੋਲ ਮੇਰਾ ਖਾਲੀ ਬੁੱਤ ਜਾਏਗਾ। ਨਾ ਰੋੜਿਆ, ਅਤੇ ਉਹਦੇ ਬੋਧਿਆਂ ਨੂੰ ਪਿਆਰ ਦਿੰਦੀ ਨੇ ਆਖਿਆ, ਬੋਧਿਆਂ ਵਾਲਿਆ ਮੇਰਿਆ ਸੋਹਣਿਆ, ਮੈਨੂੰ ਯਾਦ ਰੱਖੇਗਾ, ਤੇਰੀ ਬੇੜੀ ਵਿੱਚ ਤੇਰੀ ਸੇਜ ਉੱਤੇ ਬਹਿਣਾ, ਕਦੇ ਮੈਨੂੰ ਭੁੱਲਣਾ ਨਹੀਂ। ਉਦੋਂ ਤੂੰ ਮੇਰੀ ਹੀਰ ਨਹੀਂ ਸੈਂ, ਪਰ ਮੇਰੀਆਂ ਉਦਾਸੀਆਂ ਦੀ ਰਾਤ ਉੱਤੇ ਪਹਿਲੀ ਸਵੇਰ ਸੀ, ਅਤੇ ਉਸ ਸਵੇਰ ਉੱਤੇ ਏਡਾ ਚਿੱਟਾ ਦਿਨ ਚੜਿਆ, ਮੇਰੀ ਹੀਰ ਹੈ ਤੂੰ, ਤੈਨੂੰ ਭੁੱਲ ਜਾਵਾਂਗਾ। ਉਹ ਰਾਂਝਣਾ, ਇਹ ਬੰਜਲੀ ਆਪਣੀ ਮੈਨੂੰ ਦੇ ਦੇ। ਲੈ ਲੈ ਹੀਰੇ, ਹੁਣ ਇਹ ਕਿਸ ਕਿਸ ਵਜਾਉਣੀ? ਇਹ ਤੇਰੇ ਬੋਲਣੇ ਰਾਂਝਣਾ, ਮੇਰੀ ਸੁੰਨੀ ਜ਼ਿੰਦਗੀ ਨਾਲ ਗੱਲਾਂ ਕਰਨਗੇ। ਹੀਰ ਦੀ ਡੋਲੀ ਤੁਰੀ ਜਾ ਰਹੀ ਸੀ, ਪੈਸਿਆਂ ਰੁਪਈਆਂ ਦੀ ਸੋਟ ਖੀੜੇ ਕਰ ਰਹੇ ਸਨ, ਲਾਗੀ ਵਾਗੀ ਦੌੜ ਦੌੜ ਲੁੱਟ ਰਹੇ ਸਨ। ਰਾਂਝਾ ਉਹਨਾਂ ਮੱਝਾਂ ਨੂੰ ਵਿੱਕੀ ਜਾ ਰਿਹਾ ਸੀ ਜਿਹੜੀਆਂ ਚੂਚਕ ਨੇ ਦਾਜ ਵਿੱਚ ਦਿੱਤੀਆਂ ਸਨ, ਪਰ ਰਾਂਝੇ ਬਿਨਾਂ ਤੁਰਦੀਆਂ ਨਹੀਂ ਸਨ। ਆਪਣੇ ਵਹਿਣ ਵਿੱਚ ਡੁੱਬਾ ਰਾਂਝਾ ਡੋਲੀ ਅਤੇ ਡੰਗਰਾਂ ਦੇ ਪਿੱਛੇ ਆ ਰਿਹਾ ਸੀ। ਡੋਲੀ ਦੇ ਸਾਲੂ ਹਵਾ ਨਾਲ ਉੱਡ ਰਹੇ ਸਨ, ਪਿਛਲੇ ਪਾਸੇ ਦਾ ਸਾਲੂ ਤਾਂ ਬਹੁਤਾ ਹੀ ਉੱਡ ਰਿਹਾ ਸੀ। ਉਹਦੇ ਵਿੱਚੋਂ ਹੀਰ ਆਪਣੇ ਰਾਂਝੇ ਨੂੰ ਤੱਕ ਰਹੀ ਸੀ, ਅਤੇ ਜਦੋਂ ਮੋੜ ਮੁੜਿਆ ਉਹਦਾ ਉਦਾਸ ਨੂੰ ਉਹਨੂੰ ਨੇੜਿਓਂ ਦਿਸਿਆ, ਉਹਦੀਆਂ ਭੁੱਬਾਂ ਨਿਕਲ ਗਈਆਂ। ਰੰਗਪੁਰ ਵਿੱਚ ਰੌਣਕਾਂ ਸਨ, ਖੇੜਿਆਂ ਦਾ ਸੈਦਾ ਹੀਰ ਸਲੇਟੀ ਵਿਆਹ ਲਿਆਇਆ ਸੀ। ਹੀਰ ਦੇ ਮੂੰਹ ਦੇ ਖੇੜੇ ਦੀਆਂ ਧੁੰਮਾਂ ਦੂਰ ਦੂਰ ਤੱਕ ਪਈਆਂ ਸਨ। ਉਹ ਹੀਰ ਜਿਹਨੇ ਨਦੀ ਕਿਨਾਰੇ ਜੰਗਲ ਵੇਲੇ ਖਿੜਖਿੜਾ ਦਿੱਤੇ ਸਨ, ਪਰ ਉਹਦੀ ਸੱਸ ਨਣਾਨ ਉਹਦਾ ਲੱਥਾ ਚੰਬਿਆ ਮੂੰਹ ਵੇਖ ਕੇ ਸੋਚੀ ਪੈ ਗਈਆਂ। ਵੇਖਣ ਵਾਲੀਆਂ ਪੁੱਛਣ,
ਨੂੰਹ ਰਾਣੀ ਨੂੰ ਕੀ ਹੈ? ਸੱਸ ਆਖੇ, ਰਾਹ ਵਿੱਚ ਠੰਡ ਠੁਰਕ ਲੱਗ ਗਈ ਸੁ। ਸੈਦੇ ਦਾ ਚਾਅ ਪੂਰਾ ਨਾ ਹੋਇਆ। ਇੱਕ ਦਿਨ ਨਹੀਂ, ਕਈ ਦਿਨ ਸੇਧ ਸੁਣੀ ਰਹੀ। ਦੁਆ ਦਾਰੂ ਦਾ ਦੌਰ ਚੱਲ ਪਿਆ। ਪੇਕੇ ਭੇਜਣ ਦਾ ਖਿਆਲ ਹੀ ਖੇੜਿਆਂ ਛੱਡ ਦਿੱਤਾ। ਰਾਂਝੇ ਵਾਲੀ ਗੱਲ ਦੀ ਭਿਣਕ ਉਹਨਾਂ ਦੇ ਕੰਨੀ ਪੈ ਗਈ ਸੀ। ਨਣਾਨ ਸੈਤੀ ਨੂੰ ਪਰ ਇਸ ਰੋਗ ਦਾ ਕੁਝ ਪਤਾ ਸੀ। ਉਹਦਾ ਵਿਆਹ ਵੀ ਪਿੱਛੇ ਦੇ ਹੀ ਹੋਇਆ ਸੀ। ਉਹ ਬੜੀ ਹੱਸਦੀ ਹੁੰਦੀ ਸੀ, ਪਰ ਸਹੁਰੇ ਘਰ ਉਹਦਾ ਹਾਸਾ ਕਿਸੇ ਸੁਣਿਆ ਨਾ। ਵਿੱਚ ਵਿੱਚ ਕੋਈ ਕਹਿ ਦਿੰਦਾ ਸੀ, ਸੈਤੀ ਕਿਸੇ ਬਲੋਚ ਦੀਆਂ ਮੁਰਾਦਾਂ ਮੰਗਦੀ ਏ। ਸੈਤੀ ਨੇ ਭਾਬੀ ਦਾ ਦਿਲ ਟੋਹ ਕੱਢਿਆ। ਆਪਣੇ ਮੁਰਾਦ ਦੀਆਂ ਗੱਲਾਂ ਕਰ ਕਰ ਉਸ ਰਾਂਝਣ ਦੀ ਵੰਜਲੀ ਵੇਖ ਲਈ। ਮਿਲਵਰਤਨ ਅਤੇ ਹਮਦਰਦੀ ਦੇ ਕੌਲ ਇਕਰਾਰ ਹੋ ਗਏ। ਦਿਲ ਖੋਲ੍ਹ ਕੇ ਰਾਂਝੇ ਦੀਆਂ ਗੱਲਾਂ ਕਰ ਲਿਆ ਹੀਰ ਨੂੰ ਬੜਾ ਸੁੱਖ ਹੋਇਆ, ਪਰ ਰਾਜੀ ਹੋਣ ਦਾ ਲੀਆ ਉਹ ਨਹੀਂ ਕਰ ਸਕਦੀ ਸੀ। ਬਿਮਾਰੀ ਉਹਦਾ ਕਿਲਾ ਸੀ, ਜਿਹਦੇ ਵਿੱਚ ਰਾਂਝੇ ਦੀ ਅਮਾਨਤ ਉਹ ਸਾਂਭ ਸਾਂਭ ਰੱਖ ਰਹੀ ਸੀ। ਦਿਨੋ ਦਿਨ ਮਾੜੀ ਹੁੰਦੀ ਗਈ। ਉਹਦੇ ਮਾਲਕ ਦਾ ਫਿਕਰ ਵੱਧ ਗਿਆ। ਉਹਦੀ ਲਮਕਦੀ ਉਮੀਦ ਹੁਣ ਪੀੜ ਕਰਨ ਲੱਗ ਪਈ। ਉਹ ਇੱਕ ਮਲ ਮਾਰ ਲਿਆਇਆ ਹੋਇਆ ਸੀ। ਕੋਈ ਕਿਸੇ ਦੀ ਬਦਦੁਆ ਆਖੇ, ਕੋਈ ਕੁਝ ਦੱਸੇ, ਕੋਈ ਖੜਾਵਿਆਂ ਦੀ ਦੱਸ ਪਾਏ। ਉੱਧਰ ਰਾਂਝੇ ਦਾ ਹਾਲ ਮੰਦਲਾ ਸੀ। ਬੇਲੇ, ਬੇੜੀਆਂ, ਡੰਗਰ, ਢੋ ਸਭ ਹੀਰ ਨਾਲ ਹੀ ਸੌਂਦੇ ਸਨ। ਹਰ ਚੀਜ਼ ਦਾ ਰੰਗ ਸਵਾਹ ਵਰਗਾ ਹੋ ਗਿਆ। ਸਿਆਲਾਂ ਦੇ ਹਾਸਿਆਂ ਉੱਤੇ ਉਜਾੜ ਖਿੱਲਰ ਗਈ। ਸੁਨਹਿਰੀ ਦੁਪਹਿਰਾਂ ਤਰਕਾਲਾਂ ਨਾਲ ਵੀ ਭਰਾਂਦ ਹੋ ਗਈਆਂ। ਸੁਨੇਹਾ ਵੀ ਹੀਰ ਵੱਲੋਂ ਕੋਈ ਨਾ ਆਇਆ। ਤਖ਼ਤ ਹਜ਼ਾਰੇ ਜਾਣ ਨੂੰ ਵੱਡਿਆਂ ਰੂਹ ਨਹੀਂ ਸੀ ਕਰਦੀ। ਦਰਿਆ ਵਿੱਚ ਡੁੱਬਣ ਉੱਤੇ ਜੀ ਨਾ ਕਰੇ। ਵਾਰ ਵਾਰ ਇਹ ਹੌਕਾ ਉੱਠੇ, ਕਦੀ ਇਹ ਹੀਰ ਮਿਲੇਂਗੀ ਹੀਰ? ਪਰ ਦਿਲ ਬਹਿ ਜਾਂਦਾ, ਮਿਲਣਾ ਕਿੱਥੋਂ? ਉਹਨਾਂ ਮੇਰੇ ਕਰਕੇ ਪੇਕੇ ਨਹੀਂ ਤੋਰਿਆ, ਮਹੀਨੇ ਹੋ ਗਏ ਨੇ। ਹਰ ਕੰਮ ਅੱਗੇ ਉਹਨੂੰ ਪਾਉਂਦਾ ਸੀ, ਸਾਰੇ ਕੰਮ ਹੀਰ ਦੇ ਸਨ। ਕੰਮਾਂ ਤੋਂ ਸ਼ੌਕ ਚੁੱਕਿਆ ਗਿਆ। ਜ਼ਿੰਦਗੀ ਖੁਸਦੀ ਖੁਸਦੀ ਜਾਪਣ ਲੱਗ ਪਈ। ਇਸ ਬੇਕਰਾਰੀ ਵਿੱਚ ਉਹਨੂੰ ਬਾਲਨਾਥ ਦਾ ਸ਼ਾਂਤ ਮੂੰਹ ਯਾਦ ਆਇਆ। ਘਰੋਂ ਤੁਰਦਿਆਂ ਹੀ ਜੋਗੀਆਂ ਦੇ ਮੱਠ ਵਿੱਚ ਰਾਤ ਰਿਹਾ ਸੀ। ਉਹ ਮੁਸਲਮਾਨ ਸੀ, ਤਾਂ ਵੀ ਨਾਥ ਯੋਗੀ ਨੇ ਉਹਦੀ ਬੜੀ ਖਾਤਰ ਕੀਤੀ ਸੀ। ਉਹ ਸੋਚਿਆ ਜੇ ਉਹ ਯੋਗੀ ਹੋ ਜਾਏ। ਯੋਗੀਆਂ ਨੂੰ ਪਿੰਡ ਪਿੰਡ ਘਰ ਘਰ ਫਿਰਨ ਦੀ ਖੁੱਲ੍ਹ ਹੁੰਦੀ ਏ, ਕਦੇ ਹੀਰ ਨਾਲ ਮੇਲ ਹੋ ਜਾਏ। ਜੇ ਨਾ ਹੋਇਆ ਤਾਂ ਵੀ ਹੀਰ ਦੇ ਵਿਯੋਗ ਵਿੱਚ ਉਹ ਸੱਚਾ ਯੋਗੀ ਤਾਂ ਬਣ ਜਾਏਗਾ। ਰਾਂਝਾ ਸਿਆਲਾਂ ਤੋਂ ਵਿਦਾ ਹੋ, ਬਾਲਨਾਥ ਦੇ ਚਰਨੀ ਜਾ ਡੱਠਾ। ਬਾਲਨਾਥ ਨੇ ਬੜਾ ਸਮਝਾਇਆ ਕਿ ਯੋਗ ਉਹਦੇ ਵਰਗੇ ਸੋਹਣਿਆਂ ਦੀ ਕਾਰ ਨਹੀਂ, ਕਦਮ ਕਦਮ ਉੱਤੇ ਡੋਲ ਜਾਣ ਦਾ ਖਤਰਾ ਰਹਿੰਦਾ ਏ। ਪਰ ਰਾਂਝਾ ਉਹਨੂੰ ਯਕੀਨ ਦਵਾਉਂਦਾ ਉਹ ਕਦੇ ਯੋਗ ਨੂੰ ਲਾਜ ਨਹੀਂ ਲਾਏਗਾ। ਉਹ ਕਿਸੇ ਦੇ ਮਾਲ ਜਾਂ ਇਸਤਰੀ ਵੱਲ ਅੱਕ ਚੁੱਕ ਕੇ ਨਹੀਂ ਤੱਕੇਗਾ। ਹੀਰ ਦੀ ਯਾਦ ਨੇ ਦਿਲ ਵਿੱਚ ਤੁਣਕਾ ਮਾਰਿਆ, ਤਾਂ ਉਸਨੇ ਦਿਲ ਨੂੰ ਸਮਝਾ ਲਿਆ, ਹੀਰ ਤਾਂ ਕਿਸੇ ਦੀ ਇਸਤਰੀ ਨਹੀਂ, ਮੇਰੀ ਆਪਣੀ ਰੂਹ ਹੈ। ਉਹ ਰੱਬ ਦੇ ਰੂਪ ਨੂੰ ਮੇਰੀ ਹੋਣ ਦਾ ਕੌਲ ਮੈਨੂੰ ਦੇ ਚੁੱਕੀ ਹੈ। ਬਾਲਨਾਥ ਨੇ ਰਾਂਝੇ ਦੇ ਬੋਧੇ ਮੁੰਨੇ, ਕੰਨ ਪਾੜ ਕੇ ਮੁੰਦਰਾਂ ਪਾ ਦਿੱਤੀਆਂ। ਰੱਤੇ ਪਿੰਡੇ ਉੱਤੇ ਸਵਾਹ ਮਾਰ ਦਿੱਤੀ ਅਤੇ ਰਾਂਝੇ ਨੇ ਫਕੀਰੇ ਦੀ ਅਲਖ ਜਗਾ ਦਿੱਤੀ। ਫਕੀਰੇ ਦਾ ਰੂਪ ਵੀ ਰਾਂਝੇ ਨੂੰ ਆਖਰਾਂ ਦਾ ਚੜਿਆ। ਉਹਦੀ ਬੇਗਰਜ਼ੀ ਨੇ ਉਹਦੀ ਸ਼ੋਭਾ ਦੂਰ ਦੂਰ ਤੱਕ ਖਿਲਾਰ ਦਿੱਤੀ। ਉਹ ਬੜਾ ਚੰਗਾ ਜੋਗੀ ਸਮਝਿਆ ਜਾਣ ਲੱਗ ਪਿਆ, ਜਿਹਨੂੰ ਨਾ ਖਾਣ ਦਾ ਚਸਕਾ, ਨਾ ਧਨ ਦੀ ਖਿੱਚ, ਅਤੇ ਲਿਵ ਹਮੇਸ਼ਾ ਆਪਣੇ ਮਹਿਬੂਬ ਨਾਲ ਲੱਗੀ ਹੋਈ। ਇਸ ਲਿਵ ਨੇ ਅੱਖਾਂ ਵਿੱਚ ਕੋਈ ਲੋਹ ਲੈ ਆਉਂਦੀ। ਜਦੋਂ ਬਾਲਨਾਥ ਨੇ ਸਮਝਿਆ ਕਿ ਚੇਲਾ ਪੱਕ ਗਿਆ ਹੈ, ਉਹਨੇ ਬਾਹਰ ਤੁਰਨ ਫਿਰਨ ਦੀ ਆਗਿਆ ਦੇ ਦਿੱਤੀ। ਇੱਕ ਪਿੰਡ ਉਹਦੀ ਸ਼ੋਭਾ ਅਗਲੇ ਪਿੰਡ ਪਹੁੰਚਾ ਦਿੰਦਾ। ਮੁੜ ਕੇ ਇੱਕ ਦਿਨ ਲੋਕਾਂ ਉਹਦਾ ਡੇਰਾ ਰੰਗਪੁਰ ਦੇ ਨੇੜੇ ਇੱਕ ਬਾਗ ਵਿੱਚ ਜਾ ਲਵਾਇਆ। ਹੀਰ ਨੂੰ ਵੀ ਅਲਵੇਲੇ ਜੋਗੀ ਦੀਆਂ ਗੱਲਾਂ ਕਿਸੇ ਨੇ ਆ ਸੁਣਾਈਆਂ। ਦੀਦਾਰ ਦੀ ਭੁੱਖੀ ਦੇ ਅੰਦਰ ਦੀਦ ਦੀ ਲਾਲਸਾ ਮੱਚ ਪਈ। ਸੈਤੀ ਵੇਖ ਆਈ, ਕਹਿੰਦੀ ਕੋਈ ਅਨੋਖਾ ਫਕੀਰ ਏ, ਵੇਖਿਆ ਭੁੱਖਾਂ ਲੈਂਦੀਆਂ ਨੇ। ਕਈਆਂ ਹੋਰ ਨਾ ਦੱਸਿਆ, ਜੋਗੀ ਨੇ ਆਪਣੇ ਕਈਆਂ ਦੇ ਰੋਗ ਦੂਰ ਕੀਤੇ ਹਨ। ਹੀਰ ਦੀ ਸੱਸ ਵੀ ਵਿਆਹੇ ਪੁੱਤਰ ਦੇ ਕੁਆਰੇਪਨ ਨੂੰ ਝੂਰਦੀ ਸੀ। ਤੀਵੀਆਂ ਸਲਾਹ ਦਿੱਤੀ, ਉਹ ਨੂੰਹ ਦਾ ਹੱਥ ਵਿਖਾਏ। ਸੈਤੀ ਨੇ ਵੀ ਹੁੰਗਾਰਾ ਭਰਿਆ। ਨਨਾਣ ਭਰਜਾਈ ਜੋਗੀ ਦੇ ਡੇਰੇ ਗਈਆਂ। ਜੋਗੀ ਦੇ ਦਰਸ਼ਨ ਕਰਦਿਆਂ ਹੀਰ ਨਿਟਾਲ ਹੋ ਗਈ। ਸੋਹਣੇ ਬੋਧੇ ਸਿਰ ਉੱਤੇ ਹੈ ਨਹੀਂ ਸਨ, ਉਹਨਾਂ ਬੋਧਿਆਂ ਦੀ ਮਹਿਕ ਉਹਨੇ ਯਾਦ ਵਿੱਚ ਸਾਂਭੀ ਹੋਈ ਸੀ। ਪਤਲੇ ਕੰਨਾਂ ਵਿੱਚ ਕਿੱਡੀਆਂ ਮੋਟੀਆਂ ਮੋਟੀਆਂ ਮੁੰਦਰਾਂ ਪਾਈਆਂ ਸਨ ਅਤੇ ਲਿਸ਼ ਲਿਸ਼ ਕਰਨ ਵਾਲਾ ਪਿੰਡਾ ਸਵਾਹ ਨਾਲ ਲੱਥਿਆ ਸੀ। ਸਿਰਫ ਉਹਦੇ ਨੈਣਾਂ ਵਿੱਚ ਰੱਤੇ ਇਸ਼ਕ ਦੀ ਝਲਕਾਰ ਬਾਕੀ ਸੀ। ਜੋਗੀ ਨੇ ਹੀਰ ਦੀ ਵਾਂ ਵੇਖੀ, ਨਬਜ਼ ਉੱਤੇ ਧਰੀਆਂ ਉਂਗਲਾਂ ਨੇ ਦਿਲ ਵਿੱਚ ਤਾਰ ਖੜਕਾ ਦਿੱਤੀ। ਯੋਗ ਨਹੀਂ ਹੋ, ਇਹੀ ਹੀਰੇ ਵਿਯੋਗ ਤੇਰਾ। ਹੀਰ ਨੇ ਅੱਖਾਂ ਚੁੱਕ ਕੇ ਤੱਕਿਆ। ਜੋਗੀ ਨੇ ਹੱਸ ਕੇ ਆਸ਼ੀਰਵਾਦ ਦਿੱਤੀ। ਮੀਟੇ ਕਪਾਟ ਖੁੱਲ੍ਹ ਗਏ। ਹੀਰ ਦੇ ਸਹੁਰੇ ਘਰ ਖੁਸ਼ੀ ਹੋਈ। ਅੱਜ ਹੀਰ ਨੂੰ ਭੁੱਖ ਲੱਗੀ ਸੀ, ਉਹਦਾ ਮੱਥਾ ਓਡਾ ਪੀਲਾ ਨਹੀਂ ਸੀ। ਸੈਦੇ ਨੇ ਸ਼ੀਰ ਨੇ ਸੁਖੀ
ਹੀਰ ਨੇ ਇਹ ਆਖ ਕੇ ਉਹਨੂੰ ਭੁਲਾਵੇ ਪਾ ਦਿੱਤਾ। ਹੁਣ ਛੇਤੀ ਰਾਜ਼ੀ ਹੋ ਕੇ ਤੇਰੇ ਨਾਲ ਮੈਂ ਆਪਣਾ ਇਮਾਨ ਪੂਰਾ ਕਰਾਂਗੀ। ਕੋਈ ਗੱਲ ਨਹੀਂ ਹੀਰੇ, ਤੂੰ ਰਾਜ਼ੀ ਹੋ, ਸਾਰਾ ਘਰ ਤੇਰੀ ਸਿਹਤ ਉਡੀਕ ਰਿਹਾ ਹੈ। 10 ਦਿਨ ਹੀਰ ਤੇ ਸਹਿਤੀ ਜੋਗੀ ਦੇ ਡੇਰੇ ਜਾਂਦੀਆਂ ਰਹੀਆਂ। ਇੱਕ ਦਿਨ ਹੀਰ ਦੀ ਕੁੜਤੀ ਦੇ ਗਲਮੇ ਵਿੱਚੋਂ ਵੰਜਲੀ ਦੇ ਬੁੱਲਾਂ ਦਾ ਝੋਲਾ ਪਿਆ। ਉਹਦੀਆਂ ਅੱਖਾਂ ਦੀ ਲੋ ਹੋਰ ਚਮਕਣ ਲੱਗ ਪਈ। ਔੜਤ ਜੋਗੀ ਨੇ ਸਹਿਤੀ ਨਾਲ ਪੱਕਾ ਕਰ ਲਿਆ ਕਿ ਜੇ ਉਹ ਮੁਰਾਦ ਨੂੰ ਸੁਨੇਹਾ ਖਿਲਾ ਦੇਵੇ ਤੇ ਉਹ ਠੀਕ ਸਮੇਂ ਉੱਤੇ ਪਹੁੰਚ ਜਾਵੇ, ਆਉਂਦੇ ਵਾਰ ਉਹ ਰੱਬ ਤਵੱਕਲੇ ਆਪਣੇ ਰਾਹ ਠਿੱਲ ਪੈਣਗੇ। ਵਾਰ ਵਾਲੇ ਦਿਨ ਰੰਗਪੁਰ ਵਿੱਚ ਸ਼ੋਰ ਮੱਚ ਗਿਆ। ਜੋਗੀ ਖੇੜਿਆਂ ਦਾ ਮੂੰਹ ਕਾਲਾ ਕਰ ਗਿਆ। ਨੂੰਹ ਧੀ ਦੋਵੇਂ ਕੱਢ ਕੇ ਕਿਤੇ ਸਮਾਨੇ ਚੜ ਗਿਆ। ਉਹਦਾ ਖੁਰਾ ਅਜੇ ਤੱਕ ਕਿਸੇ ਨੂੰ ਲੱਭਾ ਨਹੀਂ। ਸਾਰੇ ਜੱਗ ਉੱਤੇ ਖੇੜੇ ਘੋੜੀਆਂ ਭਜਾਈ ਫਿਰਦੇ ਰਹੇ। ਕੰਨੋਂ ਮੁੰਦਰਾਂ ਲਾ ਨਹਾ ਧੋ ਰਾਂਝੇ ਨੇ ਤਹਿਮਤ ਲੱਕ ਦੁਆਲੇ ਬੰਨ ਲਈ ਤੇ ਲੁਕਦੇ ਛਿਪਦੇ ਹੀਰ ਤੇ ਰਾਂਝਾ ਨਾੜਾਂ ਦੇ ਇਲਾਕੇ ਵਿੱਚ ਪਹੁੰਚ ਪਏ। ਨਾੜਾਂ ਦਾ ਰਾਜਾ ਕਹਿੰਦੇ ਨੇ ਅਦਲ ਕਰਦਾ ਸੀ, ਮਜ਼ਲੂਮਾਂ ਦੀ ਗੱਲ ਸੁਣਦਾ ਸੀ। ਇਤਫਾਕ ਨਾਲ ਉਹਦੇ ਸ਼ਹਿਰ ਵਿੱਚ ਸਾੜ ਸੁਆਹ ਕਰਦੀ ਇੱਕ ਅੱਗ ਲੱਗ ਗਈ। ਉਸ ਸਿਆਣਿਆਂ ਕੋਲੋਂ ਇਹਦਾ ਸਬੱਬ ਪੁੱਛਿਆ, ਕਿਸੇ ਦੇ ਮੂੰਹੋਂ ਨਿਕਲ ਗਿਆ। ਉਹਨਾਂ ਦੀ ਧਰਤੀ ਉੱਤੇ ਬੜਾ ਧਰੋਹ ਹੋ ਗਿਆ। ਖੇੜੇ ਕਿਸੇ ਦੀ ਵਿਆਂਦੜ ਨੂੰ ਜ਼ੋਰੀ ਟੋਲੀ ਪਾ ਲਿਆਏ ਸਨ। ਜਿਹਦੀ ਉਹ ਹੈ ਸੀ ਉਹ ਪਹੁੰਚ ਪਾ ਕੇ ਕੱਢ ਲੈ ਗਿਆ। ਖੇੜੇ ਬੜੇ ਜ਼ਬਰ ਸਨ, ਨੱਠ ਠਾ ਕੇ ਉਹਨੂੰ ਫੜ ਲਿਆ ਤੇ ਇਹੋ ਜਿਹੀ ਮਾਰ ਮਾਰੀ ਕਿ ਵੇਖੀ ਨਹੀਂ ਜਾਂਦੀ। ਨਾਲੇ ਨੱਡੀ ਖੋਹ ਖੜੀ ਨੇ ਉਹ ਦੁਹਾਈਆਂ ਪਾਉਂਦੀ ਤੇ ਉਹਦਾ ਬੰਦਾ ਵੱਧ ਦੁਆਈਆਂ ਦਿੰਦਾ ਸੀ। ਰਾਜੇ ਨੇ ਖੇੜਿਆਂ ਨੂੰ ਹੀਰ ਸਣੇ ਅਦਾਲਤ ਵਿੱਚ ਮੰਗਵਾ ਲਿਆ। ਰਾਂਝੇ ਨੂੰ ਸੱਟੋ ਸੱਟ ਵੇਖ ਕੇ ਹੀਰ ਡਡਿਆ ਪਈ ਤੇ ਸਾਰਿਆਂ ਦੇ ਸਾਹਮਣੇ ਉਹਦੀ ਗੱਲ ਚਾਹ ਲੱਗੀ। ਖੇੜਿਆਂ ਨੇ ਗਵਾਹ ਪੁਗਤਾਏ ਕਿ ਉਹ ਸਿਹਰੇ ਬੰਨ ਕੇ ਕਾਜ਼ੀ ਕੋਲੋਂ ਨਿਕਾਹ ਪੜਵਾ ਕੇ ਹੀਰ ਨੂੰ ਲਿਆਏ ਸਨ। ਰਾਜੇ ਨੇ ਰਾਂਝੇ ਨੂੰ ਪੁੱਛਿਆ ਤੇ ਰਾਂਝੇ ਨੇ ਜਵਾਬ ਦਿੱਤਾ, ਗਵਾਹੀ ਹੀਰ ਦੀ ਉੱਤੇ ਗੱਲ ਮੁੱਕਣੀ ਹੈ, ਪਹਿਲੋਂ ਉਸੇ ਦੀ ਗੱਲ ਸੁਣ ਲਵੋ। ਰਾਜੇ ਨੇ ਹੀਰ ਨੂੰ ਆਖਿਆ ਉਹ ਨਿਸ਼ੰਗ ਹੋ ਕੇ ਸੱਚ ਸੁਣਾਵੇ, ਸੱਚ ਆਖਦੇ ਨੂੰ ਉਹਦੀ ਧਰਤੀ ਉੱਤੇ ਕੋਈ ਖਤਰਾ ਨਹੀਂ। ਹੀਰ ਬੋਲੀ, ਲਿਆਏ ਖੇੜੇ ਮੈਨੂੰ ਸਿਰੇ ਬੰਨ ਕੇ ਸਨ, ਪਰ ਮੇਰਾ ਵਿਆਹ ਸੈਦੇ ਖੇੜੇ ਨਾਲ ਨਹੀਂ ਹੋਇਆ। ਉੱਚੀ ਬੋਲ ਕੇ ਮਾਪਿਆਂ ਦੇ ਸਾਹਮਣੇ ਮੈਂ ਕਾਜ਼ੀ ਨੂੰ ਕਹਿ ਦਿੱਤਾ ਸੀ ਕਿ ਰੱਬ ਦੇ ਰੂਬਰੂ ਮੈਂ ਵਿਆਹ ਰਾਂਝੇ ਨਾਲ ਕਰ ਚੁੱਕੀ ਹਾਂ, ਫਿਰ ਵੀ ਜ਼ੋਰੀ ਮਾਪਿਆਂ ਮੈਨੂੰ ਗੋਲੇ ਪਾ ਦਿੱਤਾ ਤੇ ਜ਼ੋਰੀ ਇਹ ਮੈਨੂੰ ਚੁੱਕ ਲਿਆਏ। ਜੇ ਮਰਜ਼ੀ ਬਿਨਾਂ ਹੋਇਆ ਨਿਕਾਹ ਸ਼ਰ੍ਹਾਂ ਮਨਜ਼ੂਰ ਕਰ ਦੀਏ ਤਾਂ ਕਿਹੜੇ ਸੱਚੇ ਨੇ, ਤੇ ਜੇ ਮੇਰੀ ਮਰਜ਼ੀ ਨਿਕਾਹ ਦੀ ਵੱਡੀ ਸ਼ਰਤ ਏ ਤੇ ਰਾਂਝੇ ਨਾਲ ਮੇਰਾ ਨਿਕਾਹ ਹੋ ਚੁੱਕਾ ਤੇ ਰਾਂਝੇ ਨਾਲ ਮੈਂ ਖੇੜਿਆਂ ਨੂੰ ਛੱਡ ਆਈ ਹਾਂ। ਰਾਂਝੇ ਉੱਤੇ ਹੀਰ ਦੀ ਦਲੇਰੀ ਤੇ ਹੀਰ ਦੇ ਹੁਸਨ ਦਾ ਡੂੰਘਾ ਅਸਰ ਪਿਆ ਤੇ ਉਸਨੇ ਆਪਣੇ ਫੌਜ ਦੀ ਹਿਫਾਜ਼ਤ ਹੀਰ ਰਾਂਝੇ ਨੂੰ ਦੇ ਦਿੱਤੀ ਤੇ ਉਹਨਾਂ ਨੂੰ ਸਲਾਹ ਦਿੱਤੀ ਕਿ ਉਹ ਆਪਣੇ ਘਰ ਪਹੁੰਚ ਕੇ ਕਿਸੇ ਇਨਸਾਫ ਵਾਲੇ ਦਿਨ ਕਾਜ਼ੀ ਕੋਲੋਂ ਸ਼ਰ੍ਹਾਂ ਪੂਰੀ ਕਰਾ ਲੈਣ। ਰਾਂਝੇ ਨੂੰ ਹੀਰ ਨੇ ਸਲਾਹ ਦਿੱਤੀ ਕਿ ਉਹ ਤਖ਼ਤ ਹਜ਼ਾਰੇ ਚੱਲਣ। ਮੈਂ ਵੀ ਇਹੀ ਚਾਹੁੰਦਾ, ਹੀਰੇ ਭਾਬੀਆਂ ਨੂੰ ਦੱਸਾਂ ਕਿ ਹੀਰ ਪਰਨਾ ਲਿਆਇਆ ਹਾਂ, ਪਰ ਰਾਜੇ ਦੀ ਗੱਲ ਨੇ ਮੈਨੂੰ ਸੋਚੀ ਪਾ ਦਿੱਤਾ। ਹੁਣ ਕਾਹਦੀਆਂ ਸੋਚਾਂ, ਰਾਜ ਦਰਬਾਰੋਂ ਮੈਂ ਤੇਰੀ ਬਣ ਗਈ, ਸਿਪਾਹੀ ਸਾਡੇ ਨਾਲ ਨੇ। ਠੀਕ ਹੀਰੇ, ਪਰ ਭਾਬੀਆਂ ਦੀ ਜੀਵ ਨੂੰ ਤੂੰ ਜਾਣੀ ਏ ਕਿੱਡੀ ਲੰਮੀ ਹੁੰਦੀ ਏ, ਉਹ ਆਖਣਗੀਆਂ ਪਰਨਾ ਕੇ ਨਹੀਂ ਉਧਾਲ ਕੇ ਲਿਆਇਆ। ਫਿਰ ਮੇਰਾ ਰਾਂਝਣ ਕੀ ਚਾਹੁੰਦਾ ਏ? ਰਾਂਝੇ ਨੇ ਚਾਹਿਆ ਕਿ ਉਹ ਝੰਗ ਸਿਆਲੀ ਚੱਲਣ ਤੇ ਜੇ ਹੀਰ ਦੇ ਮਾਪੇ ਮੰਨ ਜਾਣ ਤਾਂ ਉਹ ਭਰਾਵਾਂ ਦੀ ਜੰਝ ਬੰਨ ਕੇ ਲਿਆਵੇ ਤੇ ਸਿਹਰੇ ਬੰਨ ਕੇ ਹੀਰ ਆਪਣੇ ਨੂੰ ਤਖ਼ਤ ਹਜ਼ਾਰੇ ਲੈ ਜਾਵੇ। ਠੀਕ ਰਾਂਝਣਾ, ਠੀਕ। ਹੁਣ ਮੇਰੇ ਮਾਂ ਪਿਓ ਮੋੜਨ ਨਹੀਂ ਲੱਗੇ, ਉਹ ਖੇੜਿਆਂ ਨਾਲ ਗੁੱਸੇ ਨੇ, ਖੇੜਿਆਂ ਮੈਨੂੰ ਪੇਕੇ ਨਹੀਂ ਸੀ ਤੋਰਿਆ, ਕਈ ਆਦਮੀ ਆਏ ਸਨ, ਹੁਣ ਮੇਰੀ ਮਾਂ ਜ਼ਰੂਰ ਮੰਨ ਜਾਏਗੀ। ਝੰਗ ਸਿਆਲਾਂ ਵੱਲ ਉਹਨਾਂ ਮੂੰਹ ਕਰ ਲਿਆ। ਜਦੋਂ ਪਛਾਤੀ ਧਰਤੀ ਆ ਗਈ, ਵੇਖ ਵੇਖ ਉਹਨਾਂ ਦੀ ਪਿਆਰ ਕਹਾਣੀ ਦੁਹਰਾਈ ਜਾਣ ਲੱਗੀ। ਉਹ ਚਨਾ ਦੀਆਂ ਲਹਿਰਾਂ, ਉਹ ਸਿਆਲਾਂ ਦੇ ਜੰਗਲ, ਉਹ ਉਹਦੀਆਂ ਬੋਰੀਆਂ ਕਾਲੀਆਂ, ਉਹ ਗਦਰੇ ਚੀਨੇ, ਉਹ ਲੰਮੇ ਚੰਮੇ ਵਾਗੀ, ਉਹ ਖੂਹਾਂ ਤੋਂ ਘੜੇ ਚੁੱਕਦੀਆਂ ਸਹੀਆਂ, ਚੂਚਕ ਤੇ ਬਲਕੀ ਸੁਣ ਕੇ ਅੱਗੋਂ ਲੈਣ ਆਏ। ਹੀਰ ਵਾਜੋਂ ਪਿੰਡ ਉੱਚਾ ਹੋ ਗਿਆ ਸੀ। ਮਾਪਿਆਂ ਨੇ ਹੀਰ ਦੀ ਮੰਗ ਮੰਨ ਲਈ। ਰਾਂਝਾ ਤਖ਼ਤ ਹਜ਼ਾਰੇ ਜਾਣ ਨੂੰ ਤਿਆਰ ਹੋ ਗਿਆ। ਉਹਦਾ ਚਾਅ ਡੁੱਲ ਡੁੱਲ ਪੈਂਦਾ ਵੇਖ ਕੇ ਹੀਰ ਅੰਦਰੋਂ ਵੰਜਲੀ ਕੱਢ ਲਿਆਈ ਤੇ ਬੁੱਲਾਂ ਨਾਲ ਲਾ ਲਿਆਈ। ਲਿਆ ਹੀਰੇ, ਇੱਕ ਸੱਦ ਇਹਦੇ ਉੱਤੇ ਮਾਰ ਲਵਾਂ, ਜੁਗੜੇ ਬੀਤ ਗਏ ਜਾਪਦੇ ਨੇ, ਅੱਜ ਫਿਰ ਉਹ ਤਾਨ ਮੇਰੇ ਅੰਦਰ ਧੜਕੀ ਜਿਹੜੀ ਪਹਿਲੀ ਮੁਲਾਕਾਤ ਉੱਤੇ ਬੇੜੀ ਵਿੱਚ ਮੈਂ ਤੈਨੂੰ ਸੁਣਾਈ ਸੀ। ਵੰਜਲੀ ਦੀ ਲੈ ਸੁਣ ਕੇ ਹੀਰ ਦੀਆਂ ਅੱਖਾਂ ਮੀਟੀਆਂ ਗਈਆਂ। ਵੰਜਲੀ ਮੋੜਦੇ ਰਾਂਝੇ ਨੇ ਹੀਰ ਦੇ ਹੱਥ ਚੁੰਮ ਲਏ ਤੇ ਆਖਿਆ, ਪਹਿਲੀ ਵੰਜਲੀ ਉੱਤੇ ਤੇਰੇ ਮਹਿੰਦੀ ਰੰਗੇ ਹੱਥਾਂ ਨੂੰ ਮੈਂ ਅੱਖ ਚੁਰਾ ਚੁਰਾ ਵਹਿੰਦਾ ਰਿਹਾ ਸਾਂ।
ਪੂਰੇ ਹਫ਼ਤੇ ਨੂੰ ਮੈਂ ਆਵਾਂਗਾ, ਉਦਣ ਵਾਂਗ ਹੀ ਤੇਰੇ ਹੱਥਾਂ 'ਚੋਂ ਮੇਰੀਆਂ ਭਾਬੀਆਂ ਨੂੰ ਤਾਰੇ ਟੁੱਟਦੇ ਦਿਸਣਗੇ। 5 ਦਿਨ ਰਾਂਝੇ ਨੂੰ ਗਿਆ ਹੋਵੇ। ਸਈਆਂ ਨੇ ਹੀਰ ਨੂੰ ਦੁਲਹਨ ਵਾਂਗ ਸਜਾ ਦਿੱਤਾ। ਮਾਂ ਦੇ ਮੂੰਹ ਉੱਤੇ ਵੀ ਰੌਣਕਾਂ ਸਨ। ਖੇੜਿਆਂ ਵੇਲੇ ਵੀ ਤਾਂ ਹੀਰ ਨੂੰ ਵੇਖਦਿਆਂ ਉਹਦਾ ਦਿਲ ਬੁੱਝ ਜਾਂਦਾ ਸੀ। ਅੱਜ ਹੀਰ ਦੀਆਂ ਸਹੇਲੀਆਂ ਨਾਲ ਰਲ ਕੇ ਉਸਨੇ ਹੀਰ ਦੇ ਹੱਥੀਂ ਮਹਿੰਦੀ ਲਾਈ, ਉਹਨੂੰ ਵੱਟਣੇ ਮਲੇ ਅਤੇ ਆਖਦੀ, ਹੁਣ ਮੇਰੀ ਧੀ ਰਾਣੀ ਜਾਪਦੀ ਏ। ਤਖ਼ਤ ਹਜ਼ਾਰੇ ਵਿੱਚ ਰਾਂਝੇ ਦੇ ਭਰਾ ਸੁਣ ਕੇ ਬੜੇ ਰਾਜ਼ੀ ਹੋਏ ਕਿ ਉਹ ਸਿਆਲੇ ਢੁੱਕਣਗੇ। ਭਾਬੀਆਂ ਰਾਂਝੇ ਦੇ ਇਸ਼ਕ ਮੱਤੇ ਨਕਸ਼ਾਂ ਨੂੰ ਵੇਖ ਨਵੀਂ ਦਰਾਣੀ ਦਾ ਰਸ਼ਕ ਕਰਨ ਲੱਗ ਪਈਆਂ, ਪਰ ਦਿਓਰ ਹੁਣ ਉਹਨਾਂ ਨੂੰ ਬੜਾ ਹੀ ਪਿਆਰਾ ਲੱਗਾ। ਵਾਰ ਨਾ ਆਵੇ ਉਹਨਾਂ ਨੂੰ ਉਹਦੇ ਕੋਲੋਂ ਗੱਲਾਂ ਪੁੱਛਦੇ। ਭਰਾਵਾਂ ਨੇ ਖੇੜਿਆਂ ਦੀ ਜੰਝ ਨੂੰ ਮਾਤ ਪਾ ਦੇਣ ਦੇ ਵਾਹਨ ਨੂੰ ਬੰਨ ਲਏ। ਉਹ ਵੀ ਕਿਹੜੇ ਛੋਟੇ ਚੌਧਰੀ ਸਨ, 2 ਦਿਨਾਂ ਦਾ ਰਸਤਾ ਸੀ। 5ਵੇਂ ਦਿਨ ਹੀਰ ਦੇ ਘਰ ਤਿਆਰੀ ਦੇ ਨਾਲ ਨਾਲ ਇੱਕ ਹੋਰ ਤਰ੍ਹਾਂ ਦੀ ਕੁਸਰ ਮੁਸਰ ਵੀ ਹੋ ਰਹੀ ਸੀ। ਮਾਂ ਘਰ ਦੇ ਬੂਹਿਆਂ ਉੱਤੇ ਸ਼ੀਨ ਦੀਆਂ ਟਾਹਣੀਆਂ ਬਣਾ ਰਹੀ ਸੀ, ਪਰ ਚਾਚਾ ਕੈਦੋ ਅਤੇ ਚੂਚਕ ਮਲਕ ਹਵੇਲੀ ਵਿੱਚ ਨਿੰਮੋ ਚੋਂ ਬੈਠੇ ਸਨ। ਕੈਦੋ ਕਹਿ ਰਿਹਾ ਸੀ, ਇੱਕੋ ਤੀਲੇ 2 ਜੰਝਾਂ ਇਸ ਪਿੰਡ ਵਿੱਚ ਢੁੱਕਣ, ਸਾਡਾ ਮੂੰਹ ਨਾ ਕਾਲਾ ਹੋ ਜਾਵੇਗਾ। ਚੂਚਕ ਉਂਦੀ ਪਈ ਬੈਠਾ ਸੀ, ਕੌਣ ਨਹੀਂ ਆਖੇਗਾ, ਧੀ ਚਾਕ ਨਾਲ ਖਰਾਬ ਹੀ ਹੋਣੀ ਏ। ਕੈਦੋ ਜ਼ਹਿਰ ਉਗਲੀ ਜਾ ਰਿਹਾ ਸੀ। ਚੂਚਕ ਆਖੇ, ਬੂਹੇ ਆਈ ਜੰਝ ਨੂੰ ਕੀਕਰ ਮੋੜਾਂਗੇ, ਹੁਣ ਆਪ ਬੈਠੇ ਹਾਂ। ਕੈਦੋ ਨੇ ਮੱਥੇ ਉੱਤੇ ਚੂੰਡੀ ਭਰ ਕੇ ਜਿਉਂ ਗੈਬੋਂ ਕੋਈ ਸਲਾਹ ਪੁੱਛ ਲਿਆਂਦੀ ਹੁੰਦੀ ਏ ਭਰਾ ਨੂੰ ਸਮਝਾਇਆ, ਹੈ ਤਾਂ ਬੜੀ ਔਖੀ ਗੱਲ, ਪਰ ਹੁਣ ਸਾਨੂੰ ਹੀਰ ਦੀ ਜੰਝ ਤੋਂ ਹੱਥ ਧੋਣੇ ਹੀ ਪੈਣਗੇ। ਚੂਚਕ ਦਾ ਦਿਲ ਦਹਿਲ ਗਿਆ, ਭਰਾ ਤੈਨੂੰ ਦਿਲ ਤਕੜਾ ਕਰਨਾ ਪਵੇਗਾ, ਜਿਉਂਦੀ ਹੀਰ ਨੂੰ ਹਜ਼ਾਰੇ ਲੈ ਜਾਣਗੇ, ਸਾਡਾ ਮੂੰਹ 2 ਦਰਗਾਹਾਂ ਵਿੱਚ ਕਾਲਾ ਹੋ ਜਾਏਗਾ। ਅੱਗੇ ਪਿਓ ਨੇ ਨੱਕ ਨਮੂਸ ਤੋਂ ਧੀ ਦੀ ਖੁਸ਼ੀ ਵਾਰੀ ਸੀ, ਅੱਜ ਉਹ ਉਸੇ ਨੱਕ ਨਮੂਸ ਤੋਂ ਲਾਡਾਂ ਵਾਲੀ ਹੀਰ ਨੂੰ ਉੱਕਾ ਹੀ ਵਾਰਨ ਨੂੰ ਤਿਆਰ ਹੋ ਗਿਆ। ਉਸ ਮੰਨ ਲਿਆ, ਉਹਦੇ ਪੁੱਤਰਾਂ ਨੇ ਮੰਨ ਲਿਆ ਕਿ ਚਾਚਾ ਕੈਦੋ ਸ਼ਰਬਤ ਵਿੱਚ ਜ਼ਹਿਰ ਘੋਲ ਕੇ ਪੀਰਾਂ ਦਾ ਆਬੇਹਿਆਤ ਹੀਰ ਨੂੰ ਪਿਲਾ ਜਾਏਗਾ। ਪਰਸੋਂ ਤਖ਼ਤ ਹਜ਼ਾਰੇ ਨੇ ਸਿਆਲੀ ਢੁੱਕਣਾ ਸੀ। ਰਾਤੀਂ ਜਦੋਂ ਗਾਂ ਗਾਂ ਕੇ ਸਹੇਲੀਆਂ ਗਈਆਂ ਅਤੇ ਮਾਂ ਨੇ ਸੁੱਖਾਂ ਮੰਗੀਆਂ, ਤਾਂ ਚਾਈ ਚਾਈ ਚਾਚਾ ਕੈਦੋ ਪੀਰਾਂ ਦੀ ਰੱਖ ਲਿਆਇਆ ਆਬੇਹਿਆਤ ਦਾ ਪਿਆਲਾ, ਜਿਹੜਾ ਦਿਨ ਰਾਤ ਉਸ ਪੀਰ ਬਾਦਸ਼ਾਹ ਦੀ ਕਬਰ ਸਰਾਣੇ ਰੱਖਿਆ ਹੋਇਆ ਸੀ। ਹੀਰ ਸੁਲੱਖਣੀ ਹੋਵੇ ਦੀ ਅਸੀਸ ਦੇ ਕੇ ਪਲਾ ਗਿਆ। ਅੱਧੀ ਰਾਤੀਂ ਹੀਰ ਨੂੰ ਕੁਝ ਹੋ ਗਿਆ। ਉਸ ਮਾਂ ਨੂੰ ਆਵਾਜ਼ ਮਾਰੀ, ਮਾਂ ਮਾਂ ਉਹ ਚਿੱਕੂ ਮੇਰਾ ਇੱਧਰ ਕਰੀ, ਮੈਂ ਮਾਰੀ ਗਈ। ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਚਿੱਕੂ ਉਹ ਫੜ ਲਿਆਈ, ਵਿੱਚੋਂ ਹੀਰ ਨੇ ਬੰਜਲੀ ਫੜ ਕੇ ਬੁੱਲਾਂ ਨਾਲ ਛੂਹਦੀ ਇੱਕ ਉੱਤੇ ਧਰ ਲਈ। ਅਮੜੀਏ ਮਿਲ ਲੈ, ਮੈਂ ਚੱਲੀ ਹੋਂ, ਆਪਦੇ ਹਿਆਤ ਨੇ ਉਹ ਮੋਹਰੇ ਦਾ ਪਿਆਲਾ ਸੀ। ਮਾਂ ਚਿਚਲਾਉਂਦੀ ਉਹਦੇ ਪਾਸੇ ਨਾਲ ਡਿੱਗ ਪਈ ਅਤੇ ਉਸ ਚੀਕ ਮਾਰੀ, ਮੇਰੀ ਧੀ ਰਾਣੀ, ਮੇਰਾ ਰਾਂਝਣ ਰਾਜਾ। ਅਤੇ ਹੀਰ ਦੀਆਂ ਅੱਖਾਂ ਮੀਟੀਆਂ ਗਈਆਂ। ਸਾਰੇ ਪਿੰਡ ਵਿੱਚ ਸੋਗ ਪੈ ਗਿਆ। ਘਰ ਘਰ ਕੈਦੂ ਕਹਿੰਦਾ ਫਿਰਿਆ, ਜ਼ੁਲਮ ਹੋਇਆ, ਹੀਰ ਨੂੰ ਕੁਝ ਲੜ ਗਿਆ। ਜੰਝ ਬੂਹੇ ਆਈ ਖੜੀ ਏ, ਜੰਝ ਦੇ ਵਾਜੇ ਆ ਵੱਜੇ। ਕੈਦੂ ਚੂਚਕ ਅਤੇ ਹੀਰ ਦੇ ਭਰਾ ਅੱਗੋਂ ਵਾਲੀ ਉਹਨਾਂ ਨੂੰ ਖਬਰ ਦੇਣ ਗਏ। ਸੁਣ ਕੇ ਸਭ ਦੇ ਰੰਗ ਉੱਡ ਗਏ, ਪਰ ਰਾਂਝੇ ਨੇ ਮੰਨਿਆ ਉੱਕਾ ਨਾ। ਕੈਦੂ ਨੇ ਅੱਥਰੂ ਪਹੁੰਚ ਪਹੁੰਚ ਉਹਨੂੰ ਉਹਦੀ ਕਬਰ ਦਾ ਹਾਲ ਸੁਣਾਇਆ। ਉਹਨੂੰ ਦੱਸਿਆ ਕਿ ਕਰ ਹੀਰ ਦੀ ਮਾਂ ਨੇ ਉਹਦੀ ਵੰਝਲੀ ਜਨਾਜੇ ਵਿੱਚ ਪਾਉਣ ਲਈ ਜਿੱਦ ਕੀਤੀ ਸੀ। ਰਾਂਝੇ ਆਖਿਆ, ਜੰਝ ਕਬਰ ਤੱਕ ਜਾਏਗੀ, ਮੈਂ ਪਰਨਾਉਣ ਆਇਆ ਹਾਂ, ਪਰਨਾ ਕੇ ਹੀ ਮੁੜਾਂਗਾ, ਹੀਰ ਦਾ ਵਿਆਹ ਮੇਰੇ ਨਾਲ ਜ਼ਰੂਰ ਹੋਵੇਗਾ, ਇਸ ਗਮ ਦਾ ਹੁਕਮ ਕੌਣ ਮੋੜੇ। ਕਬਰ ਉੱਤੇ ਜੰਝ ਪਹੁੰਚ ਗਈ। ਕੱਚੀ ਸੀ ਅਜੇ ਕਬਰ, ਪੱਕਾ ਇੱਕੋ ਪੱਥਰ ਸਿਰਾਣੇ ਖੜ੍ਹਾ ਕੀਤਾ ਸੀ। ਇਹ ਹੈ ਸਾਡੀ ਲਾਡਲੀ ਬੱਚੀ ਦੀ ਕਬਰ, ਜਿਹਦੇ ਉੱਤੇ ਤਕਦੀਰ ਮਿਹਰਬਾਨ ਨਹੀਂ ਹੋਈ, ਚੂਚਕ ਨੇ ਰੋ ਕੇ ਆਖਿਆ। ਰਾਂਝੇ ਦੇ ਭਰਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਤ੍ਰਿਪ ਤ੍ਰਿਪ ਡਿੱਗੇ, ਪਰ ਰਾਂਝਾ ਇੱਕੋ ਟੱਕ ਕਬਰ ਵੱਲ ਵੇਖਦਾ ਰਿਹਾ। ਜੇਕਰ ਮਿੱਟੀ ਉਹਦੀ ਨੀਜ ਵਿਚਾਲੋਂ ਹਟ ਗਈ ਤੇ ਉਹ ਹੀਰ ਦੀ ਹਿੱਕ ਨਾਲ ਲੱਗੀ ਆਪਣੀ ਵੰਝਲੀ ਵੇਖ ਰਿਹਾ ਸੀ। ਉਹ ਕਬਰ ਦੇ ਨਾਲ ਲੇਟ ਗਿਆ, ਜੱਫੀ ਪਾ ਕੇ ਉੱਠਿਆ ਅਤੇ ਸਿਰਾਣੇ ਵੱਲ ਜਾ ਕੇ ਪੱਥਰ ਚੁੱਕ ਕੇ ਏਡੇ ਜ਼ੋਰ ਨਾਲ ਉਸ ਆਪਣੇ ਮੱਥੇ ਨਾਲ ਮਾਰ ਲਿਆ ਕਿ ਲਹੂ ਦੇ ਪਾੜਛੇ ਵਗ ਪਏ ਅਤੇ ਕੱਚੀ ਕਬਰ ਦੀ ਮਿੱਟੀ ਵਿੱਚ ਜ਼ੀਰ ਗਏ। ਰਾਂਝਾ ਡਿੱਗਿਆ ਅਤੇ ਉਹਦੇ ਮੂੰਹੋਂ ਇੱਕੋ ਚੀਕ ਨਿਕਲੀ, ਹਾਏ ਮੇਰੀ ਹੀਰੇ। ਜਦੋਂ ਉਹਦਾ ਨਿੱਘਾ ਲਹੂ ਮਿੱਟੀ ਵਿੱਚੋਂ ਚੋ ਕੇ ਹੀਰ ਦੀ ਹਿੱਕ ਨਾਲ ਲੱਗੀ ਵੰਝਲੀ ਤੱਕ ਪਹੁੰਚਾ, ਕਈਆਂ ਨੂੰ ਜਾਪਿਆ। ਉਹਨਾਂ ਕਬਰ ਵਿੱਚੋਂ ਉੱਠੀ ਇੱਕ ਹੋਰ ਚੀਕ ਸੁਣੀ, ਹਾਏ ਮੇਰਿਆ ਰਾਂਝਣਾ।